विच मरदी होवे तां चर्चा तां बनदी है। देखो मेरे नाल
वाहेगुरु जी का खालसा, वाहेगुरु जी की फतेह। बहुत बहुत धन्यवाद जी मनीषी। मनीष जी, असि अज जो प्रोग्राम कर रहे हैं, बाबा मक्खन शाह जी लुबाणा गुरु का वो महान सिख है। उन्होंने जीवन पे साढ़े को अलग अलग इतिहासक स्रोत ने। इतिहास के अंदर साढ़े को बहुत सारा मैटर जोड़ा पिया, जिदों कुछ असी लभ के संगतों के सामने रख दिता, कुछ असी अजे तक संगतों के सामने नहीं रख पाए। जिहड़े अज दे दिहाड़े दी इंपोर्टेंस दे विच मैं इक्को ही गल कहनी चाहांगा कि बाबा मक्खण शाह लुबाणा जी दा पुराना पिंड, पुराना टांडा जिहड़ा जेहलम कश्मीर दे विच पैंदा सी, अज दे इस विशेष दिन दे उत्ते पूरी दुनिया दे उपर, अणवंडे पंजाब दी मैं गल करदा, जदों 1947 तों पहलां दी गल करदा, पूरी दुनिया दे सिख जिहड़े ने उस नगर विच इकट्ठे हुंदे सी, क्योंकि उस नगर दे विच धन गुरु हरराय साहब सच्चे पातशाह जी महाराज जी ने भी अपने चरण पाए सी। जिथों तक इतिहास की गल आ, जे असी बाबा मक्खण शाह जी लुबाणा जी दे जीवन बारे जानना होवे, ते एक ओ पूर्ण गुरसिख ने, जिवें आप जी ने अपनी भूमिका दे विच किया, ओ धनाढ़ व्यापारी भी ने। ते एक गल जिहड़ी इतिहास दे विच मैनूं समझ नहीं आउंदी, असी पढ़ क्यों नहीं रहे, बाबा मक्खण शाह जी लुबाणा बारे जिहड़ा इनसाइक्लोपीडिया साडी ऑफिशियली साइट है, ओहदे उत्ते इह लिखिया होया, पढ़ के देख लो कि बाबा मक्खण शाह लुबाणा जी अंग्रेजी भी जानते सी ते पुर्तगाली लैंग्वेज भी जानते सी, होर बोलियां दे भी ओह माहर सीगे। उन्हां दा गुरु दे विच इन्ने अमीर सी ओह कि साडे कोल सूत प्रकाश दे अंदर लिखिया होया, जोधा हुतो पंक सह संग तिन उठाए खड़ग उतंग, भाव जदों भी बाबा मक्खण शाह लुबाणा जी चलते सी ना, उदों वो 500 योधिया की फौज, अंग रक्षकों की फौज नाल लैके चलते सी, जिहड़े हथियारबंद हुंदे सी, लेकिन उहदे बावजूद भी गुरु दे विच अटल विश्वास है। बहुत ही महान गुरसिख है, उन्हां दे जीवन दे उत्ते अजे होर खोज करनी बाकी है, क्योंकि मैं इत्थे एक एग्जाम्पल तुहानूं दिंदा जावां, कीनिया दे विच मिलंदी दे विच एक फोटो जिहड़ी डॉक्टर सुखप्रीत सिंह उद्योगी जी लैके आए सी, उस फोटो दे विच निशान साहिब लग्या होया सी। अफ्रीका दे अंदर जे गुरसिखी दा प्रचार कीता ते बाबा मक्खण शाह लुबाणा जी दे परिवार ने कीता जी। जी जी बिल्कुल जी, मैं इत्थे आप जी नाल जिहड़ी गल सांझी करनी चाहांगा मनीष जी, बाबा मक्खण शाह लुबाणा दे पिता दासा जी, उहनां दे पिता अर्था जी, उहनां दे पिता बणा जी, उहनां दे पिता सोणा जी, ते इह पेलिया गोदे आ जी। इह मुढ तों ही लै के परिवार सिक्खी दे नाल जुड़िया होया, ते जदों भी लुबाणा इतिहास लिखिया गया, जदों भी इह गल सामने आई बाबा मक्खण शाह लुबाणा नायक ने, नायक मतलब मुखी ने समाज दे, ते इन्हां दे जदों असी जीवन दे उत्ते झात मारदे हां, ते इन्हां दा जीवन सच्चा ते सुच्चा गुरसिख वाला आ, ते साडे कोल जदों असी इन्हां दी आर्थिकता दी गल करदे, इह बहुत वड्डी गल आ, ते इन्हां कोल अपने 500 गड्डे सी, भाव अज दे 500 ट्रकां दी ट्रांसपोर्ट दे बराबर ने। और मेरे कोल मनजीत सिंह टांडा दी लिखत है कि कुछ इतिहासकार जिहड़े ने ਉਹ ਲਿਖਦੇ ਆ ਕਿ ਬਾਬਾ ਮੱਖਣ ਸ਼ਾਹ ਲਵਾਣਾ ਜੀ ਦੇ ਕੋਲੇ
200 ਸਿੱਖ ਸੀ। ਕੁਝ ਲਿਖਦੇ ਨੇ ਕਿ ਬਾਬਾ ਮੱਖਣ ਸ਼ਾਹ ਲਵਾਣਾ ਜੀ ਦੇ ਕੋਲ 500 ਸਿੱਖ ਸੀ, ਕਿਉਂਕਿ 1492 ਦੇ ਵਿੱਚ ਜਿਹੜਾ ਕੋਲੰਬਸ ਹੈ ਉਹ ਅਮਰੀਕਾ ਦੀ ਇਸ ਧਰਤੀ ਤੇ ਪਹੁੰਚ ਗਿਆ ਸੀ ਤੇ ਉਦੋਂ ਜਹਾਜ਼ਰਾਨੀ ਸ਼ੁਰੂ ਹੋ ਗਈ ਸੀ। ਬਾਬਾ ਮੱਖਣ ਸ਼ਾਹ ਲਵਾਣਾ ਭਾਰਤ ਤੋਂ ਹਾਥੀ ਦੰਦ, ਕਸ਼ਮੀਰ ਦਾ ਸੂਫ, ਢਾਕੇ ਦੀ ਮਲਮਲ ਤੇ ਭਾਗਲਪੁਰ ਦਾ ਜਿਹੜਾ ਰੇਸ਼ਮ ਹੈ ਉਹ ਵੀ ਐਕਸਪੋਰਟ ਕਰਦੇ ਸੀ। ਭਾਰਤ ਦੇ ਅੰਦਰ ਜਿੰਨੇ ਵੀ ਰਾਜੇ ਸੀ ਉਹਨਾਂ ਨੂੰ ਵੀ ਸਾਜੋ ਸਮਾਨ, ਰਸਤਾ ਮੁਹੱਈਆ ਕਰਾਉਣੀਆਂ, ਇਹ ਸਾਰਾ ਕੁਝ ਬਾਬਾ ਮੱਖਣ ਸ਼ਾਹ ਲਵਾਣਾ ਜੀ ਜਿਹੜਾ ਉਹ ਕਰਦੇ ਸੀ। ਉਹਨਾਂ ਦੇ ਜੀਵਨ ਨੂੰ ਜੇ ਪੜ੍ਹੋ ਤੇ ਉਹਨਾਂ ਦੇ ਭਰਾ ਨਾਇਕ ਕੀਰਤ ਉਹ ਵੀ ਨਾਇਕ ਸਨ। ਇਸ ਪਰਿਵਾਰ ਨੇ ਗੁਰਸਿੱਖੀ ਨੂੰ ਕਮਾਇਆ, ਇਸ ਪਰਿਵਾਰ ਨੇ ਜਿਹੜੀਆਂ ਨਵੀਆਂ ਲੀਹਾਂ ਪਾਈਆਂ ਨੇ ਅੱਜ ਇਹ ਸਮਾਜ ਦੇ ਸਾਹਮਣੇ ਰੱਖਣ ਦੀ ਲੋੜ ਹੈ। ਖਾਸ ਕਰਕੇ ਜਦੋਂ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੇ ਗੁਰੂ ਨੂੰ ਲੱਭਿਆ ਤੇ ਬਾਬੇ ਬਕਾਲੇ ਦੇ ਅੰਦਰ ਉਹ ਹਿੱਸਾ ਇੱਕ ਬੜਾ ਸਿੱਖ ਕੌਮ ਦੇ ਸਾਹਮਣੇ ਉਹੀ ਆਇਆ, ਲੇਕਿਨ ਪੂਰੇ ਪਰਿਵਾਰ ਦੀ ਜਦੋਂ ਅਸੀਂ ਹਿਸਟਰੀ ਬੋਲਦੇ ਆ, ਜਿਵੇਂ ਆਪਾਂ ਆਰੰਭ ਚ ਗੱਲ ਕੀਤੀ ਆ ਮਿਲੰਦੀ ਦੇ ਅੰਦਰ ਨਿਸ਼ਾਨ ਸਾਹਿਬ ਲੱਗਣਾ ਕੀਨੀਆ ਦੇ ਅੰਦਰ, ਇਹ ਆਪਣੇ ਆਪ ਚ ਬੜੀ ਮਹਾਨ ਘਟਨਾ ਆ। ਸਾਡੇ ਕੋਲ ਅੱਜ ਬਹੁਤ ਸਾਰਾ ਜਿਹੜਾ ਅਣਫਰੋਲਿਆ ਇਤਿਹਾਸ, ਮਤਲਬ ਹੈ ਸਹੀ ਸਾਡੇ ਕੋਲ, ਲੇਕਿਨ ਉਹ ਫਰੋਲਿਆ ਨਹੀਂ ਗਿਆ, ਉਹ ਸਾਡੇ ਕੋਲ ਪਿਆ ਹਮੇਸ਼ਾ। ਮਨੀਸ਼ ਜੀ, ਇੱਥੇ ਦੋ ਸਵਾਲ ਖੜੇ ਹੁੰਦੇ ਨੇ। ਪਹਿਲਾ ਸਵਾਲ ਇਹ ਖੜਾ ਹੋਇਆ ਕਿ ਕਿਉਂ ਬੱਚੇ ਜਿਹੜੇ ਨੇ ਗੁਰਸਿੱਖੀ ਨਾਲ ਨਹੀਂ ਜੁੜ ਰਹੇ। ਉਹਦਾ ਇੱਕੋ ਇੱਕ ਕਾਰਨ ਹੈ ਕਿ ਅੱਜ ਸਾਡੇ ਕੋਲ ਨਾ ਤੇ ਪ੍ਰਚਾਰਕਾਂ ਦੀ ਕਮੀ ਹੈ, ਅੱਜ ਸਾਡੇ ਕੋਲ ਨਾ ਸਾਧਨਾਂ ਦੀ ਕਮੀ ਹੈ। ਮੈਂ ਇਹ ਸਮਝਦਾ ਕਿ ਯਹੂਦੀਆਂ ਤੋਂ ਬਾਅਦ ਜੇ ਦੁਨੀਆਂ ਦੀ ਕੋਈ ਅਮੀਰ ਕੌਮ ਹੈ ਤੇ ਉਹ ਸਿੱਖ ਕੌਮ ਆ। ਜੇ ਸਾਡੇ ਕੋਲ ਪ੍ਰਚਾਰ ਦੀ ਕਮੀ ਨਹੀਂ, ਸਾਡੇ ਕੋਲ ਸਾਧਨਾਂ ਦੀ ਕਮੀ ਨਹੀਂ, ਸਾਡੇ ਕੋਲ ਮਾਈਕ ਪ੍ਰੋਬਲਮ ਨਹੀਂ ਹੈ, ਤੇ ਫਿਰ ਸਾਨੂੰ ਲੱਭਣਾ ਪਏਗਾ ਕਿ ਇਹ ਪ੍ਰੋਬਲਮ ਕਿੱਥੇ ਆ। ਅੱਜ ਪ੍ਰੋਬਲਮ ਇੱਥੇ ਆ ਕਿ ਇੱਕ ਤੇ ਅਸੀਂ ਆਪਣੇ ਸਾਹਿਤ ਨੂੰ ਸੰਭਾਲਿਆ ਨਹੀਂ। ਗੁਰਦੁਆਰਾ ਕਨਸੈਪਟ ਇੱਕ ਪੂਰਨ ਕਨਸੈਪਟ ਆ ਜਿੱਥੇ ਸਤਿਗੁਰੂ ਸਾਹਿਬ ਨੇ ਅਧਿਆਤਮਿਕ ਸਿੱਖਿਆ ਦੇ ਨਾਲ ਦੁਨਿਆਵੀ ਸਿੱਖਿਆ, ਦਵਾਈਆਂ, ਵਪਾਰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਵਪਾਰ ਕਰਨਾ ਸਿਖਾ ਲਿਆ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਿੱਖਾਂ ਨੂੰ ਘੋੜਿਆਂ ਦੇ ਵਪਾਰ ਕਰਨ ਲਈ ਭੇਜਿਆ। ਜਿੱਥੇ ਗੁਰਦੁਆਰਾ ਸਾਹਿਬ ਸਾਡੇ ਅਧਿਆਤਮਿਕਤਾ ਦੇ ਸੈਂਟਰ ਨੇ, ਉੱਥੇ ਹੀ ਸਾਨੂੰ ਵਿਦਿਅਕ ਅਦਾਰੇ ਗੁਰਦੁਆਰਾ ਸਾਹਿਬ ਦੇ ਨਾਲ ਜੋੜ ਕੇ ਖੋਲਣੇ ਚਾਹੀਦੇ ਨੇ। ਉੱਥੇ ਜਿਹੜੇ ਮਹਾਨ ਗੁਰਸਿੱਖ ਬਿਜ਼ਨਸ ਕਰ ਰਹੇ ਨੇ ਉਹਨਾਂ ਦੇ ਦਫ਼ਤਰ ਵੀ ਹੋਣੇ ਚਾਹੀਦੇ ਨੇ, ਮੱਲ ਅਖਾੜੇ ਵੀ ਹੋਣੇ ਚਾਹੀਦੇ ਨੇ ਇੱਥੇ ਤੇ। ਅਸੀਂ ਅੱਜ, ਮਾਫ਼ ਕਰਨਾ, ਸ਼ਬਦ ਬੜੇ ਸਖ਼ਤ ਨੇ, ਅਸੀਂ ਸਿਰਫ ਔਰ ਸਿਰਫ ਗੁਰੂ ਦੇ ਨਾਲ ਕਿਤੇ ਸੌਦਾ ਕਰਨ ਤੇ ਨਹੀਂ ਆਉਂਦੇ। ਇੱਥੇ ਇੱਕ ਵਾਰੀ ਵਿਚਾਰ ਲੈਣਾ ਚਾਹੀਦਾ, ਮੱਥਾ ਟੇਕਿਆ, 5 ਰੁਪਈਆਂ ਦਾ ਇੱਕ ਲੰਮੀ ਲਿਸਟ ਦੇ ਦਿੱਤੀ ਗੁਰੂ ਨੂੰ ਕਿ ਮੈਨੂੰ ਆਹ ਕੁਛ ਚਾਹੀਦਾ, ਲੇਕਿਨ ਗੁਰੂ ਸਾਨੂੰ ਕੀ ਸਮਝਾਉਂਦਾ ਕਿ ਅਸੀਂ ਉਹਦੇ ਤੇ ਕੰਮ ਕਰਦੇ ਹਾਂ। ਦੂਸਰੀ ਗੱਲ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਤਿਹਾਸ ਸਾਡੇ ਸਾਹਮਣੇ ਆ, ਸਿੱਖਾਂ ਨੇ ਪੜ੍ਹਨਾ ਬੰਦ ਕਰ ਦਿੱਤਾ। ਜਿਹੜਾ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਬੱਚੇ 5 ਘੰਟੇ, 6 ਘੰਟੇ, 7 ਘੰਟੇ, 8 ਘੰਟੇ ਬੈਠ ਸਕਦੇ ਆ। ਸਾਡੇ ਕੋਲ ਇਹ ਨਵੀਂ ਖੋਜ ਸਾਹਮਣੇ ਆਈ ਹੈ ਕਿ ਪੰਜਾਬ ਦੇ ਅੰਦਰ ਜਾਂ ਸਿੱਖਾਂ ਦੇ ਬੱਚੇ ਜਿਹੜੇ ਨੇ ਐਵਰੇਜ 7 ਘੰਟੇ ਸੋਸ਼ਲ ਮੀਡੀਆ ਤੇ ਵੇਸਟ ਕਰਦੇ ਨੇ। ਸੋਸ਼ਲ ਮੀਡੀਆ ਤੇ ਵੀ ਚੰਗਾ ਲਿਟਰੇਚਰ ਹੈਗਾ, ਸੋਸ਼ਲ ਮੀਡੀਆ ਤੇ ਵੀ ਚੰਗੀਆਂ ਗੱਲਾਂ ਹੈ ਨੇ, ਬਹੁਤ ਸਾਰੀਆਂ ਕਥਾ ਬਾਬਾ ਮੱਖਣ ਸ਼ਾਹ ਲਵਾਣਾ ਜੀ ਬਾਰੇ, ਸਾਡੇ ਗੁਰੂ ਸਾਹਿਬਾਨ ਬਾਰੇ, ਹੋਰ ਮਹਾਨ ਗੁਰਸਿੱਖਾਂ ਦੇ ਬਾਰੇ ਹੈਗੀਆਂ ਨੇ, ਪਰ ਅਸੀਂ ਉਹ ਨਾ ਪੜ੍ਹ ਕੇ ਅਸੀਂ ਤੇ ਰਿਸ਼ਤੀਆਂ ਸਾਂਝੀਆਂ ਕਰਨ ਲੱਗੇ ਹਾਂ, ਤੁਸੀਂ ਕੱਪੜੇ ਕਿੱਦਾਂ ਦੇ ਪਾਉਣੇ ਆ, ਵਿਆਹ ਤੇ ਜਾ ਕੇ ਕੀ ਕਰਨਾ। ਅਸੀਂ ਉਹ ਗੱਲਾਂ ਅੱਜ ਇੱਕੋ ਹੀ ਘਰ ਦੇ ਅੰਦਰ ਰਹਿੰਦਿਆਂ ਹੋਇਆਂ ਸੋਸ਼ਲ ਮੀਡੀਆ ਨੇ ਸਾਨੂੰ, ਮਾਂ ਅਲੱਗ ਕਮਰੇ 'ਚ ਬੈਠੀ ਹੈ, ਬੇਟਾ ਅਲੱਗ ਕਮਰੇ 'ਚ ਬੈਠਾ, ਬਾਪ ਅਲੱਗ ਕਮਰੇ 'ਚ ਬੈਠੇ ਆ, ਅਸੀਂ ਇੱਕ ਪਰਿਵਾਰ ਦੇ ਮੈਂਬਰ ਹੁੰਦਿਆਂ ਹੋਇਆਂ ਵੀ ਸੋਸ਼ਲ ਮੀਡੀਆ ਦੇ ਕਰਕੇ ਨਾਲ ਨਹੀਂ। ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ, ਕਿਉਂਕਿ ਅਸੀਂ ਪੜ੍ਹਨਾ ਬੰਦ ਕਰ ਦਿੱਤਾ, ਅਸੀਂ ਖੋਜਣਾ ਬੰਦ ਕਰ ਦਿੱਤਾ। ਬਹੁਤ ਹੀ ਘੱਟ ਗੁਰਦੁਆਰਾ ਸਾਹਿਬ ਹੋਣਗੇ ਜਿੱਥੇ ਲਾਇਬ੍ਰੇਰੀਆਂ ਨੇ।
ਇਸ ਕਰਕੇ ਸਾਨੂੰ ਅੱਜ ਜਿਹੜਾ ਪੜਨ ਵੱਲ ਨੂੰ ਜਦ ਤੱਕ ਅਸੀਂ ਪੜ੍ਹਦੇ ਨਹੀਂ ਬੱਚਾ ਪਾਸ ਤੇ ਹੋ ਹੀ ਨਹੀਂ ਸਕਦਾ। ਇਸ ਕਰਕੇ ਸਾਨੂੰ ਇਧਰ ਨੂੰ ਆਉਣਾ ਪਏਗਾ ਕਿ ਅਸੀਂ ਆਪਣੇ ਇਤਿਹਾਸ ਨੂੰ ਪ੍ਰਚਾਰ ਕਰੀਏ ਜੀ। ਇਹ ਆਪਣੇ ਆਪ ਚ ਜਿਹੜਾ ਬਹੁਤ ਜ਼ਰੂਰੀ ਹੈਗਾ। ਮੈਂ ਜ਼ਰੂਰ ਕਹਿੰਦਾ ਕਿ ਜਿੰਨੇ ਚਿਰ ਤੱਕ ਸਾਨੂੰ ਹੋਰ ਸਾਡੇ ਪੈਨਲਿਸਟ ਜਿਹੜੇ ਜੁਆਇਨ ਨਹੀਂ ਕਰਦੇ, ਤੁਸੀਂ ਜ਼ਰੂਰ ਆਪਣੇ ਵੱਲੋਂ ਜਿਹੜਾ ਬਾਬਾ ਮੱਖਣ ਸ਼ਾਹ ਲਬਾਣਾ ਹੋਣਾ ਦਾ ਥੋੜ੍ਹਾ ਜਿਹਾ ਇਤਿਹਾਸ ਜਿਹੜਾ ਸੰਖੇਪ ਦੇ ਵਿੱਚ ਦੱਸਣ ਦੀ ਜ਼ਰੂਰ ਕੋਸ਼ਿਸ਼ ਕਰੋ, ਕਿਉਂਕਿ ਜਿਹੜੇ ਪਰਿਵਾਰ ਇਸ ਵੇਲੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਪਤਾ ਹੋਵੇ, ਜੇਕਰ ਉਹਨਾਂ ਦੇ ਨਾਲ ਇਸ ਵੇਲੇ ਬੱਚੇ ਬੈਠੇ ਹੋਏ ਨੇ ਤਾਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪਤਾ ਲੱਗੇ ਸਾਡੇ ਗੁਰਮਈ ਇਤਿਹਾਸ ਬਾਰੇ। ਜੀ ਮਨੀਸ਼ ਜੀ, ਇਹ ਸਵਾਲ ਤੁਹਾਡਾ ਬਹੁਤ ਵਧੀਆ, ਕਿਉਂਕਿ ਇਹ ਗੁਰਬਾਣੀ ਦਾ ਫਰਮਾਨ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮਨ ਮੇਰੇ ਭੈਆ ਨਦਾਨਾ, ਤੇ ਬਾਣੀਆਂ ਕਹਾਣੀਆਂ ਪੁੱਤ ਸੁਪੁੱਤਰੇ ਨ। ਇਹ ਪਰਿਵਾਰ ਜਿਹਦੇ ਮੈਂ ਹਿਸਟਰੀ ਦੀ ਗੱਲ ਕੀਤੀ ਆ, ਬਾਬਾ ਮੱਖਣ ਸ਼ਾਹ ਲਬਾਣਾ ਜੇਹਲਮ ਪੁਰਾਣੇ ਟਾਂਡੇ ਦੇ ਰਹਿਣ ਵਾਲੇ ਸੀ, ਤੇ ਇਸ ਪਰਿਵਾਰ ਦਾ ਵਪਾਰ ਬਹੁਤ ਵੱਡਾ ਸੀ, ਪੂਰੇ ਭਾਰਤ ਵਿੱਚ ਫੈਲਿਆ ਹੋਇਆ ਸੀ। ਜਦੋਂ ਅਸੀਂ ਬਾਬਾ ਮੱਖਣ ਸ਼ਾਹ ਲਬਾਣੇ ਦੇ ਪਰਿਵਾਰ ਦੀ ਗੱਲ ਕਰਦੇ ਹਾਂ, ਇਹਨਾਂ ਨੇ ਹਾਥੀ ਦੰਦ ਐਕਸਪੋਰਟ ਕੀਤਾ, ਜਿਵੇਂ ਤੁਸੀਂ ਦੱਸਿਆ ਚਾਹ ਨੂੰ ਐਕਸਪੋਰਟ ਕੀਤਾ, ਢਾਕੇ ਦੀ ਮਲਮਲ ਐਕਸਪੋਰਟ ਕੀਤੀ ਆ, ਸਾਰਾ ਕਾਰੋਬਾਰ ਇਹਨਾਂ ਦਾ ਖਾਨਦਾਨੀ ਕੰਮ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਲੈ ਕੇ ਇਹ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ। ਹੁਣ ਜਦੋਂ ਸਾਨੂੰ ਪਰਿਵਾਰਕ ਇਤਿਹਾਸ ਦਾ ਪਤਾ ਲੱਗਦਾ ਤੇ ਉੱਥੋਂ ਜਿਹੜੀ ਬਹੁਤ ਮਹੱਤਵਪੂਰਨ ਘਟਨਾ ਆ ਜਿਹਦੇ ਕਰਕੇ ਅੱਜ ਅਸੀਂ ਇਹ ਦਿਨ ਮਨਾ ਰਹੇ ਹਾਂ, ਉਹ ਮਹੱਤਵਪੂਰਨ ਘਟਨਾ ਆ ਬਾਬਾ ਮੱਖਣ ਸ਼ਾਹ ਲਬਾਣਾ ਉਸ ਵੇਲੇ ਦੇ ਕਰੋੜਪਤੀ ਸਿੱਖ ਹੁੰਦੇ ਹੋਏ ਵੀ, ਜਦੋਂ ਉਹਨਾਂ ਦਾ ਜਹਾਜ਼ ਘੁੰਮਣ ਘੇਰੀ ਦੇ ਅੰਦਰ ਫਸਦਾ ਹੈ, ਉਦੋਂ ਉਹ ਸਿਰਫ ਔਰ ਸਿਰਫ ਗੁਰੂ ਚਰਨਾਂ ਦੇ ਅੰਦਰ ਅਰਦਾਸ ਕਰਦੇ ਨੇ, ਗੁਰੂ ਦਾ ਦਰਵਾਜ਼ਾ ਛੱਡ ਕੇ ਕਿਤੇ ਹੋਰ ਨਹੀਂ ਜੀ ਜਾਂਦੇ। ਧੰਨ ਸਤਿਗੁਰੂ ਦਾ ਜਿਹੜਾ ਓਟ ਆਸਰਾ ਤੱਕਦੇ ਨੇ, ਗੁਰੂ ਨੇ ਵੀ ਕਿਰਪਾ ਕੀਤੀ, ਜਿਹੜਾ ਉਹਨਾਂ ਦਾ ਮੈਂ ਕਹਿ ਸਕਦਾ ਕਿ ਜਹਾਜ਼ ਫਸਿਆ ਸੀ, ਉਹ ਸਤਿਗੁਰੂ ਨੇ ਕਿਰਪਾ ਕਰਕੇ ਉਹਨਾਂ ਨੂੰ ਕੰਢੇ ਲਾ ਦਿੱਤਾ। ਹੁਣ ਬਾਬਾ ਮੱਖਣ ਸ਼ਾਹ ਲਬਾਣਾ ਜੀ ਚੱਲ ਕੇ ਦਿੱਲੀ ਆਉਂਦੇ ਨੇ। ਮੈਂ ਇਹ ਘਟਨਾ ਦਾ ਜ਼ਿਕਰ ਕਰ ਦਵਾਂ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਉਸ ਵੇਲੇ ਗੁਰਤਾ ਤੇ ਬਿਰਾਜਮਾਨ ਸੀ। 30 ਮਾਰਚ ਨੂੰ ਜਿਹੜਾ ਹੈਗਾ ਉਹ 1600 ਤਰੀਕ, ਮਾਫ਼ ਕਰਨਾ ਮੈਨੂੰ ਥੋੜੀ ਮਿਸ ਕਰ ਗਈ, 1600 ਸੰਨ ਦੇ ਲਗਭਗ ਹੈਗਾ, 1664 ਤੱਕ ਜੀ, 30 ਮਾਰਚ 1664 ਮਾਫ਼ ਕਰਨਾ ਤਰੀਕ ਯਾਦ ਆ ਗਈ, 30 ਮਾਰਚ 1664 ਨੂੰ ਜੀ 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 ਮਨੀਸ਼ ਜੀ, ਇਹ ਸਵਾਲ ਬਹੁਤ ਵੱਡਾ ਆ। ਜਿਵੇਂ ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ ਜਨਮ 7 ਜੁਲਾਈ ਤੇ ਮੰਨਿਆ, 1619 ਅਫੀਸ਼ੀਅਲ ਡੇਟ ਅਸੀਂ ਕਹਿੰਦੇ ਹਾਂ, ਲੇਕਿਨ ਕੁਛ ਸਰੋਤ ਸਾਡੇ ਕੋਲ 1624 ਤੇ 1647 ਦੀ ਵੀ ਗੱਲ ਕਰਦੇ ਆ। ਜਦੋਂ ਮੈਂ ਗੱਲ ਕਰ ਰਿਹਾ ਸੀ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਹੜੇ ਨੇ 30 ਮਾਰਚ 1664 ਨੂੰ ਜੋਤੀ ਜੋਤ ਸਮਾਉਂਦੇ ਨੇ, ਤੇ ਉਹਨਾਂ ਨੂੰ ਜਦੋਂ ਇਹ ਬੇਨਤੀ ਕੀਤੀ ਜਾਂਦੀ ਆ ਗੁਰਸਿੱਖਾਂ ਵੱਲੋਂ ਕਿ ਵੀ ਅਗਲੇ ਗੁਰੂ ਕੌਣ ਨੇ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬੋਲ ਨੇ ਜਿਹੜੇ, ਬਾਬਾ ਬਸੇ ਗਰਾਮ ਬਕਾਲੇ ਬਣ ਗੁਰ ਸੰਗਤ ਸਗਲ ਸੰਭਾਲੀ, ਤੇ ਇਹ ਇੰਨੇ ਕਹਿਣ ਦੇ ਨਾਲ ਅਸਲ ਦੇ ਵਿੱਚ ਇਤਿਹਾਸਕ ਸੱਚ ਇਹ ਨਹੀਂ ਹੈ। ਇਤਿਹਾਸਕ ਸੱਚ ਇਹ ਹੈ ਕਿ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲੀਅਰ ਕੱਟ
गुरु तेग बहादुर साहब जी अगले गुरु होंगे सानू इतिहासिक तौर पे हवाले देके गए सी, लेकिन ओदे पिछे कुछ कारण सी सानू असी क्लियर नहीं कर पाए। जदों बाबा मक्खन शाह लुबाणा जी दिल्ली पधारदे ने, ध्यान रखियो ए मई ते जून दा समा हो सकता है 1664 दा, ते इत्थे आके पता लग्या धन गुरु हरकृष्ण साहब ते ज्योति जोत समा चुके ने, ते फिर उन्होंने ये पता लग गया कि गुरु साहब हुक्म करके गए ने बाबा बसे ग्राम बकाले बन संग बन गुर संगत सगल संभाले। बाबा मक्खन शाह लुबाणा जी एक महान सिख हुंदिया होया एक गल सानू नोट कर लेनी चाहिए है मनीषी, कि इस समय के उत्ते जेड़ा इड्डा वड्डा व्यापारी होवे जिहदे कोल अपने 500 गड्डे होण, जेड़ा करोड़ां दा कारोबार करदा होवे, जेड़ा 200 शिप या 500 शिप भी रखदा होवे, ਉਹ ਗੁਰਸਿੱਖ 1665 ਜਦ ਤੱਕ ਆਨੰਦਪੁਰ ਸਾਹਿਬ ਦੀ ਉਸਾਰੀ ਨਹੀਂ ਕਰਵਾ ਦਿੱਤੀ ਗਈ ਉਹਨਾਂ ਚਿਰ ਉਹ ਗੁਰੂ ਚਰਨਾਂ ਦੇ ਵਿੱਚ ਹੀ ਰਹਿੰਦਾ ਆ। ਇਹ ਆਪਣੇ ਆਪ 'ਚ ਬਹੁਤ ਹੀ ਮਹਾਨ ਘਟਨਾ ਆ। ਇੱਕ ਕਾਰੋਬਾਰੀ ਜਿਹਦੇ ਨਾਲ 500 ਯੋਧੇ ਉਹਨਾਂ ਦੀ ਰਾਖੀ ਕਰਨ ਦੀ ਲਈ ਆ, ਜਿਹੜੇ ਇੱਡੇ ਵੱਡੇ ਵਪਾਰੀ ਨੇ, ਪਰ ਗੁਰੂ ਦੇ ਵਿੱਚ ਸ਼ਰਧਾ ਇੰਨੀ ਹੈ ਜਦੋਂ ਜਹਾਜ਼ ਵੀ ਘੁੰਮਣ ਘੇਰੀ 'ਚ ਫਸਿਆ ਕਿਸੇ ਹੋਰ ਦੇ ਚਰਨਾਂ ਦਾ ਓਟ ਆਸਰਾ ਨਹੀਂ ਤੱਕਿਆ, ਸਿਰਫ ਔਰ ਸਿਰਫ ਗੁਰੂ ਚਰਨਾਂ ਚ ਅਰਦਾਸ ਕੀਤੀ ਹੈ। ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ, ਉਹਨਾਂ ਨੇ ਗੁਰੂ ਦੇ ਚਰਨਾਂ ਦੀ ਓਟ ਤੱਕੀ ਹੈ। ਹੁਣ ਬਾਬੇ ਬਕਾਲੇ ਦੀ ਘਟਨਾ ਕਿਹੜੀ ਛੋਟੀ ਘਟਨਾ ਹੈ ਜੀ, ਜਦੋਂ ਉੱਥੇ ਜਾ ਕੇ ਦੇਖਦੇ ਨੇ ਬਹੁਤ ਸਾਰੇ ਨਕਲੀ ਗੁਰੂ ਬਣ ਕੇ ਬੈਠੇ ਨੇ। ਗੁਰੂ ਨੂੰ ਲੱਭਣਾ ਕੋਈ ਛੋਟੀ ਗੱਲ ਨਹੀਂ ਸੀ, ਕਿਉਂਕਿ ਉਸ ਵੇਲੇ ਜਿਹੜਾ ਪੋਥੀ ਸਾਹਿਬ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਅੱਜ ਸੁਸ਼ੋਭਿਤ ਨੇ ਸਾਡੇ ਮੌਜੂਦਾ ਗੁਰੂ ਲਈ, ਹਲਪ ਪਲ ਦੇ ਮਾਲਕ ਨੇ ਸਾਡੇ, ਉਹ ਧੀਰਮਲ ਕੋਲ ਸੀ। ਧੀਰਮਲ ਨੇ ਵੀ ਗੱਦੀ ਲਾਈ ਹੋਈ ਸੀ। ਸਭ ਤੋਂ ਪਹਿਲਾਂ ਧੀਰਮਲ ਦੇ ਮਸੰਦ ਬਾਬੇ ਬਕਾਲੇ ਦੀ ਧਰਤੀ ਤੇ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੂੰ ਪ੍ਰੇਰ ਕੇ ਲੈ ਕੇ ਜਾਂਦੇ ਨੇ ਧੀਰਮਲ ਦੀ ਹਜ਼ੂਰੀ ਦੇ ਵਿੱਚ। ਧੀਰਮਲ ਦੇ ਸਾਹਮਣੇ ਬਾਬਾ ਮੱਖਣ ਸ਼ਾਹ ਲਵਾਣਾ ਨੇ ਜਦੋਂ ਮੱਥਾ ਟੇਕਿਆ, ਉਸ ਵੇਲੇ ਬਾਬਾ ਮੱਖਣ ਸ਼ਾਹ ਲਵਾਣਾ ਜੀ ਦਾ ਜਿਹੜਾ ਦਸਵੰਧ ਸੀ, ਉਹ ਗੁਰੂ ਘਰ ਨੂੰ ਤੇ ਪਤਾ ਸੀ ਬਾਬਾ ਮੱਖਣ ਸ਼ਾਹ ਲਵਾਣਾ ਜੀ ਕਿੰਨਾ ਦਸਵੰਧ ਦਿੰਦੇ ਨੇ। ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਣੇ ਦਸਵੰਧ ਨੂੰ ਸੱਚੇ ਗੁਰੂ ਨੂੰ ਹੀ ਭੇਟ ਕਰਨਾ ਹੈ। ਉਹਨਾਂ ਨੇ 5 ਮੋਹਰਾਂ ਧੀਰਮਲ ਦੇ ਸਾਹਮਣੇ ਰੱਖ ਕੇ ਮੱਥਾ ਟੇਕ ਦਿੱਤਾ, 5 ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ, ਤੇ ਧੀਰਮਲ ਨੇ ਕੀਮਤੀ ਸਰੋਪਾ ਵੀ ਦਿੱਤਾ। ਤੇ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ, ਬਾਬਾ ਮੱਖਣ ਸ਼ਾਹ ਲਵਾਣਾ ਜੀ ਦੀ ਵਿਵੇਕ ਬੁੱਧ ਦੇਖੋ। ਉਹ ਪੁੱਛਦੇ ਨੇ ਧੀਰਮਲ ਨੂੰ ਵੀ ਤੁਹਾਡਾ ਕਾਰੋਬਾਰ ਕਿਹੋ ਜਿਹਾ ਚੱਲਦਾ, ਉਹ ਕਹਿੰਦੇ ਵੀ ਅੱਜ ਤੱਕ ਤੇ ਇਹ ਤੁਹਾਡੇ ਆਸਰੇ ਨਾਲ ਚੱਲੀ ਜਾਂਦਾ, ਤੇ ਜੇ ਤੁਹਾਡੇ ਵਰਗੇ ਗੁਰਸਿੱਖ ਆਉਣ ਲੱਗ ਪਏ ਵਧੀਆ ਵੀ ਚੱਲ ਪਊਗਾ। ਹੁਣ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੇ ਨੋਟ ਕੀਤਾ ਇਸ ਗੱਲ ਨੂੰ ਕਿ ਸਾਡਾ ਕਾਰੋਬਾਰ ਤੇ ਗੁਰੂ ਦੇ ਆਸਰੇ ਚੱਲਦਾ, ਇਹ ਕਹਿੰਦਾ ਤੁਹਾਡੇ ਆਸਰੇ ਨਾਲ ਮੇਰਾ ਕਾਰੋਬਾਰ ਚੱਲਣਾ। ਗੁਰਸਿੱਖੀ ਕੋਈ ਕਾਰੋਬਾਰ ਨਹੀਂ ਹੈ, ਇਹ ਤੇ ਸ਼ਰਧਾ ਆ, ਇਹ ਮੇਰਾ ਗੁਰੂ ਨਹੀਂ ਜੇ ਹੋ ਸਕਦਾ। ਇੱਕ ਕੀਮਤੀ ਸਰੋਪਾ ਦੇ ਕੇ ਧੀਰਮਲ ਨੇ ਬਾਬਾ ਮੱਖਣ ਸ਼ਾਹ ਲਵਾਣਾ ਨੂੰ ਵਾਪਸ ਬਾਬਾ ਮੱਖਣ ਸ਼ਾਹ ਲਵਾਣਾ ਚਲੇ ਗਏ। ਤੇ ਹੁਣ ਸੋਚਦੇ ਜਾਂਦੇ ਨੇ ਹੋਰ ਦੁਆਰਿਆਂ ਤੇ ਵੀ ਗਏ, ਸਭ ਜਗ੍ਹਾ ਤੇ ਬੇਬਲ ਹੈ ਮਨ, ਡੇਰਾ ਲਾਇਆ ਹੋਇਆ, ਬੱਚੇ ਨਾਲ ਨੇ, ਸੁਲਜੋਈ ਘਰਵਾਲੀ ਨਾਲ ਹੈ, ਸਾਰਾ ਪਰਿਵਾਰ ਬਸ ਗੁਰੂ ਦੀ ਤਲਾਸ਼ ਵਿੱਚ ਨੇ। ਸਭ ਜਗ੍ਹਾ ਤੇ ਜਾ ਕੇ ਜਦੋਂ ਥੱਕ ਗਏ ਬਾਬਾ ਮੱਖਣ ਸ਼ਾਹ ਲਵਾਣਾ, ਤੇ ਬੱਚੇ ਖੇਲਦੇ ਸੀ, ਬੱਚਿਆਂ ਨੂੰ ਪੁੱਛਿਆ, ਬੱਚਿਓ ਇੱਥੇ ਕੋਈ ਹੋਰ ਵੀ ਸੋਢੀ ਪਾਤਸ਼ਾਹ ਹੈਗਾ, ਇੱਥੇ ਕੋਈ ਹੋਰ ਵੀ? ਹਾਂਜੀ, ਬੱਚਿਆਂ ਨੇ ਕਿਹਾ ਹੈ ਜੀ। ਅੱਛਾ, ਕਿੱਥੇ ਰਹਿੰਦਾ? ਅੱਛਾ ਜੀ, ਉਹ ਤੇ ਭੋਰੇ ਚ ਬੈਠੇ ਨੇ। ਅੱਛਾ, ਮੈਨੂੰ ਉੱਥੇ ਲਿਜਾ ਸਕਦੇ ਹੋ? ਬੱਚੇ ਕਹਿੰਦੇ ਨਹੀਂ, ਅਸੀਂ ਨੀ ਤੈਨੂੰ ਤੁਹਾਨੂੰ ਲਿਜਾਣਾ, ਅਸੀਂ ਤਾਂ ਖੇਲਦੇ ਹਾਂ। ਹੁਣ ਬਾਬਾ ਮੱਖਣ ਸ਼ਾਹ ਲਵਾਣਾ ਦਾ ਮਨ ਬਹਿਬਲ ਨੇ, ਜਿਹੜੇ ਮੰਜੀਆਂ ਲਾ ਕੇ ਡੰਮੀ ਗੁਰੂ ਨਕਲੀ ਗੁਰੂ ਬੈਠੇ ਸੀ ਉਹਨਾਂ ਕੋਲੋਂ ਉਹ ਅੱਕ ਚੁੱਕੇ ਸੀ। ਔਰ ਇਸ ਗੱਲ ਦਾ ਵੀ ਅਟਲ ਵਿਸ਼ਵਾਸ ਆ ਬਾਬਾ ਮੱਖਣ ਸ਼ਾਹ ਲਵਾਣਾ ਨੂੰ, ਜੇ ਗੁਰੂ ਹਰਕਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਬਚਨ ਕਰਕੇ ਗਏ ਨੇ ਇਹ ਬਾਬਾ ਬਕਾਲੇ ਆ, ਭਾਵ ਸੱਚਾ ਗੁਰੂ ਬਕਾਲੇ ਆ, ਤੇ ਬਕਾਲੇ ਸਾਹਿਬ ਦੀ ਧਰਤੀ ਤੇ ਹੀ ਹੋਵੇਗਾ, ਉਹਨਾਂ ਨੇ ਹਿੰਮਤ ਨਹੀਂ ਹਾਰੀ। ਸਾਨੂੰ ਅੱਜ ਹਿੰਮਤ ਨਹੀਂ ਹਾਰਨੀ ਚਾਹੀਦੀ, ਸਾਨੂੰ ਸੱਚ ਦੇ ਰਸਤੇ ਤੁਰਨਾ ਚਾਹੀਦਾ। ਹੁਣ ਬੱਚਿਆਂ ਨੂੰ ਬਾਬਾ ਮੱਖਣ ਸ਼ਾਹ ਲਵਾਣਾ ਨੇ ਜਦੋਂ ਕਿਹਾ, ਬੱਚਿਓ ਮੈਨੂੰ ਜਗ੍ਹਾ ਦੱਸ ਦਿਓ, ਤੇ ਬੱਚੇ ਮੰਨੇ ਨਹੀਂ ਤੇ ਇਮੀਡੀਏਟਲੀ ਜਲਦੀ ਜਲਦੀ ਕੁਛ ਮੋਹਰਾਂ ਬੱਚਿਆਂ ਦੇ ਹੱਥ ਰੱਖਦੇ ਆ, ਬੱਚੇ ਅੱਗੇ ਅੱਗੇ ਦੌੜ ਪੈਂਦੇ ਨੇ, ਦੂਰੋਂ ਹੀ ਹੱਥ ਕਰ ਦਿੰਦੇ ਨੇ ਕਿ ਇਸ ਘਰ ਦੇ ਅੰਦਰ ਜਿਹੜੇ ਨੇ ਬੈਠੇ ਨੇ ਜਿਹਨਾਂ ਨੂੰ ਤੁਸੀਂ ਲੱਭਦੇ ਹੋ। ਹੁਣ ਬਾਬਾ ਮੱਖਣ ਸ਼ਾਹ ਲਵਾਣਾ ਅੱਗੋਂ ਫੌਜ ਨਾਲ ਨੇ, ਯੋਧੇ ਨਾਲ ਨੇ ਜਾ ਰਿਹਾ, ਤੇ ਅੰਦਰੋਂ ਸੁਨੇਹਾ ਆਉਂਦਾ ਕਿ ਗੁਰੂ ਘਰ ਅਦਬ ਤੇ ਸਰਕਾਰ ਨਾਲ ਆਈਦਾ। ਇਹ ਸੁਨੇਹਾ
जगत माता गुजरी जी ने सुनेहा दिता, बाबा मक्खन शाह लुबाणा दे मन विच जिहड़ी गल आई कि नहीं होवे ना होवे मेरा गुरु यही है, बाबा मक्खन शाह लुबाणा जी ने फौज पिछे रोक दिती, फौज पिछे रोक के आप अपना जोड़ा उतारिया, गल विच पल्ला पाया ते जांदियां नूं घर दे दरवाजे ते माता गुजरी जी मिले। उन्होंने बेनती की किथे ने सतगुरु, माता गुजरी जी ने भोरे वल नूं इशारा कर दिता ते भोरे वल नूं इशारा करदिआं जदों सतगुरु साहब दे दर्शन कीते, शंका जिहड़ी मन दी काफी मिट गई, पर बाबा मक्खन शाह लुबाणा तसली कर लेनी चाहुंदा, तसली जिहड़ी करदे ने बाबा मक्खन शाह लुबाणा उहो ही कौतक करदे आ, कुछ मोहरां जिहड़ियां ओह गुरु चरणां दे विच रख के ते ओह मोहरां जिहड़ियां ने ओह मत्था टेक दिंदे ने। हुण गुरु तेग बहादुर साहब पुछदे ने, गुरसिखा तुसीं शरधा दे नाल आए हो जी सदके, पर मैनूं दसो भी जदों तुहाडा जहाज घूमण घेरी विच फसिया सी उदों ते 500 मोहरां दी गल करदे सी, हुण मोहरां 5 दे रहे हो, गुरु घर च माया दा घाटा नहीं है, पर बाबा मक्खण शाह लुबाणा बेटा तुसीं अपनी जिहड़ी उस वेले सुखना सुखदे हो अज उहदे च फर्क कर रहे हो। यह गुरु घर का दसवंध हुंदा सी जिहड़ा बाबा मक्खण शाह लुबाणा जी भेट करदे हुंदे सी। बाबा मक्खण लुबाणा दे मन की सारी शंका मिट गई, बाबा मक्खण शाह लुबाणा खुशी दे विच खीवा हो गया ते छत ते चढ़ के पल्लू फेर दिता, जिहड़े बोल कहे ने ओह लिखे हुए ने इतिहास के अंदर, महिमा प्रकाश के अंदर, आवो सिखो मैं सतगुर लादा जाकी महिमा अगम अगादा, ओ सिखो आ जाओ मैं सच्चे गुरु नू लभ लिया, ओदी महिमा इन्नी उच्ची ते सुची है जिहनू मैं शब्दां विच बयान नहीं कर सकदा। बाबा मक्खण शाह लुबाणा जी ने बाबा बकाला जिहड़ा गुरु चरणां दे पैण दे करके बाबा बकाला साहब हो गया उत्थे सच्चे गुरु नू प्रगट कर दिता। एक बारी फिर गुरसिखां दा इकट्ठ करके बाबा मक्खण शाह लुबाणा जी ने गुरु दे चरणां नू परसिया ते जिहड़ी उहनां दी भेटा सी ओह गुरु चरणां दे विच, जिहड़ी उहनां ने सुखना सुखी सी जिहड़ा उहनां दा दसवंध सी ओह गुरु चरणां दे विच रख दित्ता जी। ਇਹ ਬਾਬੇ ਬਕਾਲੇ ਦਾ ਸੱਚ ਆ। ਔਰ ਯਕੀਨ ਕਰਿਓ ਜਦੋਂ ਗੁਰੂ ਪ੍ਰਗਟ ਹੋ ਗਿਆ ਸ਼ੀਹਾਂ ਮਸੰਦ, ਬਾਬਾ ਮੱਖਣ ਸ਼ਾਹ ਲਵਾਣਾ ਜੀ ਆਪਣੇ ਘਰ ਚਲੇ ਗਏ ਨੇ ਜਿੱਥੇ ਉਹਨਾਂ ਨੇ ਆਪਣਾ ਡੇਰਾ ਲਾਇਆ ਹੋਇਆ ਸੀ, ਸ਼ੀਹਾਂ ਮਸੰਦ ਧੀਰ ਮੱਲ ਹੁਣੀ ਆਉਂਦੇ ਨੇ ਤੇ ਸਭ ਕੁਛ ਲੁੱਟ ਪੁੱਟ ਕੇ ਲੈ ਜਾਂਦੇ ਨੇ। ਔਰ ਹੁਣ ਫਿਰ ਧਿਆਨ ਦਿਓ ਜਦੋਂ ਪਤਾ ਸ਼ੀਹੇ ਮਸੰਦ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਵੀ ਚਲਾਈ ਸੀ ਤੇ ਜਿਹੜੀ ਗੋਲੀ ਉਹਨਾਂ ਦੇ ਮੱਥੇ ਨੂੰ ਛੂਹ ਕੇ ਨਿਕਲ ਗਈ ਸੀ, ਬਾਬਾ ਮੱਖਣ ਸ਼ਾਹ ਲਵਾਣਾ ਨੂੰ ਪਤਾ ਲੱਗਦਾ ਆਪਣੇ ਯੋਧਿਆਂ ਨੂੰ ਲੈ ਕੇ ਧੀਰ ਮੱਲ ਦੇ ਖੇਮੇ ਤੇ ਫਿਰ ਜਾਂਦੇ ਨੇ। ਇੱਥੇ ਇੱਕ ਬਹੁਤ ਵੱਡੀ ਘਟਨਾ ਹੋਈ ਹੈ, ਸ਼ੀਹੇ ਮਸੰਦ ਦੀਆਂ ਤੇ ਬਾਬਾ ਮੱਖਣ ਸ਼ਾਹ ਲਵਾਣਾ ਮੁਸ਼ਕਾਂ ਬੰਨਦਾ, ਮੁਸ਼ਕਾਂ ਬੰਨਣਾ ਹੁੰਦਾ ਹੱਥ ਪਿੱਛੇ ਨੂੰ ਬੰਨ ਲੈਣੇ, ਮੁਸ਼ਕਾਂ ਬੰਨ ਲੈਂਦਾ, ਲੇਕਿਨ ਕਿਉਂਕਿ ਧੀਰ ਮੱਲ ਗੁਰੂ ਪ੍ਰਭਾਤ ਜਨਮਿਆ ਹੋਇਆ ਉਹਨਾਂ ਨੂੰ ਇਹ ਕਹਿੰਦੇ ਨੇ ਦੇਖੋ ਭਾਈ ਤੁਹਾਨੂੰ ਮਾਫ ਤੇ ਗੁਰੂ ਤੇਗ ਬਹਾਦਰ ਸਾਹਿਬ ਕਰਨਗੇ ਕਿਉਂਕਿ ਤੇਰਾ ਜਨਮ ਗੁਰੂ ਪਰਿਵਾਰ ਚ ਹੋਇਆ, ਮੈਂ ਤੇਰੇ ਹੱਥ ਨਹੀਂ ਬੰਨ ਰਿਹਾ ਕਿਉਂਕਿ ਤੂੰ ਗੁਰੂ ਪਰਿਵਾਰ ਜੰਮਿਆ ਹੋਇਆ। ਚਾਹੇ ਸ਼ੀਹਾਂ ਮਸੰਦ ਦੇ ਨਾਲ ਨਾਲ ਧੀਰ ਮੱਲ ਵੱਡਾ ਦੋਸ਼ੀ ਹੈ, ਪਰ ਦਿਆਨਤਦਾਰੀ, ਪਰ ਜਿਹੜੀ ਮਰਿਆਦਾ ਆ ਕਿ ਨਹੀਂ ਤੇਰਾ ਜਨਮ ਗੁਰੂ ਪਰਿਵਾਰ ਚ ਹੋਇਆ ਤੈਨੂੰ ਜਾਣਾ ਮੇਰੇ ਨਾਲ ਪਏਗਾ। ਬਾਬਾ ਮੱਖਣ ਸ਼ਾਹ ਲੁਬਾਣਾ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਉਸ ਵੇਲੇ ਪੋਥੀ ਸਾਹਿਬ ਸਨ ਉਹ ਵੀ ਲੈ, ਲੁੱਟਿਆ ਹੋਇਆ ਮਾਲ ਅਸਬਾਬ ਵੀ ਲੈ, ਸਾਰਾ ਕੁਛ ਲਿਆ ਕੇ ਗੁਰੂ ਚਰਨਾਂ ਚ ਰੱਖ ਦਿੱਤਾ ਤੇ ਹੱਥ ਬੰਨੇ ਹੋਏ ਨੇ। ਜਦੋਂ ਨਿਮਰਤਾ ਦੇ ਪੁੰਜ, ਸਹਿਣਸ਼ੀਲਤਾ ਦੀ ਜੀਦੀ ਜਾਗਦੀ ਮਿਸਾਲ ਤੇ ਮਹਾਨ ਸ਼ਹੀਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਇਹਨਾਂ ਨੂੰ ਮੁਜਰਮਾਂ ਦੇ ਤੌਰ ਤੇ, ਧੰਨ ਨੇ ਮੇਰੇ ਸਤਿਗੁਰੂ ਉਹਨਾਂ ਨੇ ਮਾਫ਼ ਕਰ ਦਿੱਤਾ, ਉਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਵੀ ਤੁਸੀਂ ਇੱਦਾਂ ਕਰੋ ਇਹਨਾਂ ਨੇ ਜੋ ਕੁਛ ਵੀ ਲੁੱਟਿਆ ਪੁੱਟਿਆ ਇਹਨਾਂ ਨੂੰ ਵਾਪਸ ਦੇ ਦਿਓ। ਬਾਬਾ ਮੱਖਣ ਸ਼ਾਹ ਲੁਬਾਣਾ ਪੋਥੀ ਸਾਹਿਬ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਨੇ ਉਹ ਵਾਪਸ ਨਹੀਂ ਕਰਦੇ, ਜਦੋਂ ਵਾਪਸ ਨਹੀਂ ਕਰਦੇ ਤੇ ਗੁਰੂ ਸਾਹਿਬ ਉਹ ਵੀ ਹੁਕਮ ਲਾ ਦਿੰਦੇ ਨੇ ਉਹਨਾਂ ਨੂੰ ਉਹ ਵੀ ਵਾਪਸ ਕਰ ਦਿਓ। ਜੀ ਮਨੀਸ਼ੀ ਜੀ ਬਿਲਕੁਲ, ਇਹ ਆਪਣੇ ਆਪ ਚ ਕਾਫੀ ਵੱਡਾ ਇਤਿਹਾਸ ਹੈਗਾ ਜੇ ਇਹਨੂੰ ਧਿਆਨ ਨਾਲ ਸੁਣਿਆ ਜਾਵੇ, ਔਰ ਸੁਣਨਾ ਚਾਹੀਦਾ ਸਹੀ ਤਰੀਕੇ ਨਾਲ ਸੁਣਨਾ ਚਾਹੀਦਾ। ਅਤੇ ਜਿਸ ਤਰੀਕੇ ਨਾਲ ਮੈਂ ਇਹ ਵੀ ਕਹਾਂਗਾ ਕਿ ਲਬਾਣਾ ਭਾਈਚਾਰੇ ਨੇ ਪੂਰੀ ਦੁਨੀਆ ਦੇ ਵਿੱਚ ਜਿਸ ਤਰੀਕੇ ਨਾਲ ਇਸ ਦਿਨ ਨੂੰ ਮਨਾਉਣ ਦਾ ਤਈਆ ਕੀਤਾ ਅਤੇ ਮਨਾ ਵੀ ਰਹੇ ਅਤੇ ਮਨਾ ਰਹੇ ਨਾਲ ਨਾਲ ਤਸਵੀਰ ਦੇ ਉੱਤੇ ਤੁਸੀਂ ਕੁਝ ਵੀਡੀਓਜ਼ ਦੇਖ ਰਹੇ ਹੋ ਜਿਹਦੇ ਵਿੱਚ ਬੱਚੇ ਜਿਹੜੇ ਨੇ ਕੁਝ ਘਰ ਦੇ ਵਿੱਚ ਫੁੱਲ ਆ ਰਹੇ ਨੇ, ਸਜਾਵਟ ਕਰ ਰਹੇ ਨੇ, ਕਿਉਂਕਿ ਭਾਵੇਂ ਇਸ ਵਾਰ ਜਿਹੜਾ ਕੋਰੋਨਾ ਵਾਇਰਸ ਕਰਕੇ
ਵੱਡੇ ਪੰਡਾਲ ਦੇ ਵਿੱਚ ਸਮਾਗਮ ਨਹੀਂ ਕੀਤੇ ਜਾ ਰਹੇ ਪਰ ਬੱਚਿਆਂ ਦੇ ਵਿੱਚ ਚਾਹ ਹੈਗਾ ਕਿਉਂਕਿ ਉਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਲੜੀਵਾਰ ਸਮਝਾਇਆ ਤਰੀਕੇ ਨਾਲ ਸਮਝਾਇਆ ਤੇ ਬੱਚੇ ਜਿਹੜੇ ਨੇ ਆਪਣੇ ਮਨੋਂ ਜੜਾ ਹੈ ਪਰ ਗੁਰੂ ਘਰ ਦੇ ਅੰਦਰ ਸਜਾਵਟ ਕਰ ਰਹੇ ਨੇ ਇਹ ਰਿਚਮੰਡ ਹਿੱਲ ਨਿਊਯਾਰਕ ਦੇ ਵਿੱਚ ਵਾਰ ਕਰ ਹੈਗਾ ਜਿੱਥੇ ਬੱਚੇ ਸਾਰੇ ਸਜਾਵਟ ਕਰ ਰਹੇ ਨੇ ਗੁਰੂ ਘਰ ਦੇ ਅੰਦਰ ਜਿਹੜਾ ਸਮਾਗਮ ਹੋਣਾ ਹੈ ਉਹਦੇ ਵਿੱਚ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ ਇਹਦੇ ਵਿੱਚ ਖਾਸ ਤੌਰ ਤੇ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਮੇਟੀ ਨੇ ਜਿਸ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਸੀ कि असी जड़ा नाल नाल स्टॉल भी लगा रहे हैं पर सुरक्षा का ध्यान जड़ा बिल्कुल रखा जाएगा क्योंकि महामारी करके जिहड़ी भी संगत आएगी वह पहला फीवर चैक किया जाएगा फीवर चैक करन तो बाद जे वह मास्क तो ग्लव्स लैके आ रहा तो ठीक है जे किसी को मास्क नहीं है तो गुरु घर की कमेटी जी है उन्होंने फ्री अपने वालों जी मास्क देगी जो हरेक की जी है जान माल की रक्षा जी की जाए तो सेहत का जोड़ा वह ध्यान रखा जाए किसी की सेहत जी है ना बिगड़े भावें न्यूयॉर्क के बहुत आलमोस्ट कह सकते हैं कोरोना वायरस के उत्ते जो काबू पा लिता गया नवे केसिस जोड़े ने बिल्कुल घट है हूँ कई दिन तो जी डैथ जी रिपोर्ट नहीं हो रही पर फिर भी जोड़े ने समागमों के दौरान जी है बिल्कुल सावधानी जी वरती जा रही है। भाई सुन सिंह खालसा जी एक जरूर मैं पूछना साढ़े भाईचारे जोड़े है भाईचारक तौर पर असी बहुत ज़्यादा अगे वधन की कोशिश करते हैं पर जिस तरीके लबाणा भाईचारे ने अपने आप को एक मुठ रखिया एक सोच दे धारनी हो के जिस तरीके अगे वधे ने इक्का दुक्का किते विवाद जिहड़े ने आपस च हुंदे ने उह तों आपां नहीं टाला कर सकते क्योंकि ये आम जी गल्लां ने किसे दी किसे नाल किले नहीं मिलदी उह ठीक है चलदा है बट जिस तरीके नाल वी इन्हां ने रल मिल के कोई भी उपराला करना है दिल्ली सरकार तक नूं वी इन्हां ने मनाया कि गुरु लादोरे दिहाड़ा जिहड़ा तुसीं दिल्ली दे विच वी मनाउणा है उन्होंने इतों तक कहा कि तुसी तरीक दसो जगह तो लैके समागम के एक एक रुपए का खर्चा भी जिहड़ा असी करांगे विदेशों के विचों आके संगतां करनगियां ये जिहड़ा एकता हैगी है जिस तरीके नाल इन्होंने अपने सभ्याचार नूं अपने विरसे नूं अगे लैके वधे ने इहदे उत्ते तुसी की कहोगे। मनीष जी जिथों तक लबाणा बरादरी का सवाल है ये एक बहादुर कौम है मेहनती ने और इन्होंने जिहड़ी तरक्की इंडिया च कीती है उस तो कई गुणा ज्यादा तरक्की विदेशों दे विच कीती है। पिछले नवंबर दे विच जिहड़ा गुरु नानक साहब का गुरपुरब सी उह दास ने गुरद्वारा बाबा मक्खन शाह लुबाणा जिहड़ा सिख सेंटर न्यूयॉर्क वाला है रिचमंड हिल वाला जिहदी तुसीं गल कीती है उत्थे ही कीता सी। अज क्योंकि असीं जदों गुरसिखां दे जीवन की गल करते हैं उन्हां दीआं प्राप्तियां असीं आउण वाले अपने बच्चों के जे सामने रखांगे तां ही असीं अपने बच्चों नूं जिहड़ा ओह गुरसिखी दे इतिहास नाल जोड़ सकते हैं। अज सवाल ये खड़ा हुंदा है कि जे असीं इन्ना कुछ गुरु साहब बारे जानते हैं गुरु के महान सिखां बारे जानते हैं तो जिवें तुसीं गल कीती आ वी साडे बच्चे घोलमोन क्यों हुंदे जा रहे आ साडे बच्चे सिखी नालों टुटते क्यों जा रहे हैं। मैं इहदा जवाब एक गल विच देना चाहुंदा कि एक विद्वान नूं किसी ने यह पूछ लिया कि सानूं बच्चों नूं धर्म दे नाल गुरसिखी दे नाल कदों जोड़ना चाहिए उहने जवाब दिता भी बच्चे दे जन्म तो 20 साल पहला। हुण सवाल पुछण वाला दुविधा च पै गया भी 20 साल पहला तो बच्चे का जन्म ही नहीं होया। उस विद्वान ने दुविधा नूं देखदिआं होइआं चेहरे दे हाव भाव देख के जवाब दिता कि जिस भैण ने जिस बच्ची ने जिस माता ने बच्चे नूं जन्म देना है ओ माता जे गुरसिखी नाल जुड़ी हुई होवेगी ते फिर मतलब जिहड़ा ओ माता अपने बच्चे नूं गुरसिखी दे नाल जोड़ सकदी है किते ना किते असीं इस पक्ष तों अवेसले आ। मैनूं कोई शक नहीं है मैनूं कोई भुलेखा नहीं है जिवें तुहाडे नाल साडे जनरल सकत्तर साहब ने भाई दलेर सिंह जी हो गए गुरमेश सिंह जी हो गए होर प्रधान साहब हो गए ये महान गुरसिख जिन्हां ने अपनी जिंदगी नूं कमा के एक वड्डे सिख सेंटर नूं चलाया पर सानूं लोड़ है होर कोशिशां करन दी साडे कोल इत्थे लाइब्रेरियां होण साडे कोल सैमीनार होण साडे कोल इन्हां महान गुरसिखां दा जिहड़ा जीवन है उह दस्सिया जावे इहदू बगैर असीं किते वी जे असीं मतलब पढ़े तो बगैर साडा गुजारा ही नहीं। विद्या विचारी ਤਾਂ ਪਰਉਪਕਾਰੀ ਡਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ ਕਿਉਂਕਿ ਸਾਡੇ ਕੋਲ ਅਜੇ ਬਹੁਤ ਸਾਰਾ ਹੋਰ ਜੀਵਨ ਜਿਹੜਾ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਇਹਨਾਂ ਦਾ ਪੁੱਤਰ ਸ਼ਹੀਦ ਵੀ ਹੈ ਇਸ ਪਰਿਵਾਰ ਦੇ ਵਿੱਚ ਲੁਬਾਣੇ ਵਿੱਚ ਹੋਰ ਬਹੁਤ ਸਾਰੇ ਸ਼ਹੀਦ ਪੈਦਾ ਹੋਏ ਨੇ ਤੇ ਅਸੀਂ ਇਹਦੇ ਤੇ ਹੋਰ ਅੱਗੇ ਗੱਲ ਕਰ ਸਕਦੇ ਹਾਂ ਕਿ ਬਾਬਾ ਮੱਖਣ ਸ਼ਾਹ ਲੁਬਾਣਾ
ਜਦੋਂ ਉਹਨਾਂ ਨੇ ਸੱਚੇ ਗੁਰੂ ਨੂੰ ਪ੍ਰਗਟ ਕਰ ਦਿੱਤਾ, ਸੰਗਤਾਂ ਦੇ ਸਾਹਮਣੇ ਵਿਰਾਜਮਾਨ ਹੋ ਗਏ, ਸ਼ੀਹੇ ਮਸੰਦ ਦਾ ਸੋਧਾ ਲਾ ਦਿੱਤਾ, ਧੀਰ ਮਲ ਤੇ ਹੋਰ ਮੰਜੀਦਾਰ ਉੱਠ ਕੇ ਛੱਡ ਕੇ ਭੱਜ ਗਏ। ਅਜੇ ਬਾਬਾ ਮੱਖਣ ਸ਼ਾਹ ਲਵਾਣੇ ਜੀ ਦਾ ਮਿਸ਼ਨ ਪੂਰਾ ਨਹੀਂ ਸੀ ਹੋਇਆ, ਬਾਬਾ ਮੱਖਣ ਸ਼ਾਹ ਲਵਾਣਾ ਅਜੇ ਵੀ ਗੁਰੂ ਚਰਨਾਂ ਦੇ ਵਿੱਚ ਨੇ। ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਨੰਦਪੁਰ, ਮਾਫ ਕਰਨਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਧਾਰਦੇ ਨੇ। ਇੱਥੇ ਉਸ ਵੇਲੇ ਕਬਜ਼ਾ ਹੈਗਾ ਮਿਹਰਬਾਨ ਦਾ, ਪਿੱਥੀ ਚੰਦ ਦੇ ਪੁੱਤਰ ਦਾ। ਇਹਨਾਂ ਨੇ ਵੀ ਦਰਵਾਜੇ ਬੰਦ ਕਰਵਾ ਲਿਆ ਦਰਬਾਰ ਸਾਹਿਬ ਦੇ। ਇੱਥੇ ਵੀ ਬਾਬਾ ਮੱਖਣ ਸ਼ਾਹ ਲਵਾਣਾ ਸੋਧਾ ਲਾਉਣਾ ਚਾਹੁੰਦਾ ਸੀ ਇਹਨਾਂ ਦਾ। ਸੋਧਾ ਲਾਉਣ ਦਾ ਮਤਲਬ ਮਾਰਨ ਤੋਂ ਨਹੀਂ ਹੈ, ਸੋਧਾ ਮਤਲਬ ਸੋਧਣਾ, ਪਰ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ ਤੇ ਇੱਥੋਂ ਗੁਰੂ ਸਾਹਿਬ ਬੱਲੇ ਜਾਂਦੇ ਨੇ। ਬੱਲੇ ਪਿੰਡ ਦੀਆਂ ਬੀਬੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਤਿਕਾਰ ਕੀਤਾ। ਇੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਹਿ ਦਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਸ਼ਰਾਬ ਦਿੱਤਾ ਸੀ। ਨਹੀਂ, ਇਹ ਗਲਤ ਗੱਲ ਹੈ। ਮੇਰਾ ਸਤਿਗੁਰੂ ਤੇ ਤੱਤੀ ਤਵੀ ਤੇ ਬੈਠ ਕੇ ਕੀ ਉਚਾਰ ਰਿਹਾ, ਤੇਰਾ ਕੀ ਆ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸ਼ਰਾਬ ਦੇਣ ਦੀ ਗੱਲ ਦੂਰ ਨਹੀਂ, ਇੱਥੇ ਤੇ ਗੁਰੂ ਸਾਹਿਬ ਨੇ ਇੰਨੀ ਗੱਲ ਕਹੀ ਸੀ, ਨਹਿ ਮਸੰਦ ਤੁਮ ਅੰਮ੍ਰਿਤ ਸੜੀਏ, ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ। ਤੁਸੀਂ ਤਾਂ ਤ੍ਰਿਸ਼ਨਾ ਦੀ ਅਗਨ ਤੇ ਅੰਦਰੋਂ ਸੜੇ ਹੋਏ ਹੋ, ਤੇ ਬੱਲੇ ਪਿੰਡ ਦੀਆਂ ਬੀਬੀਆਂ ਨੂੰ ਜਿਹੜਾ ਆਸ਼ੀਰਵਾਦ ਮੇਰੇ ਸਤਿਗੁਰੂ ਦਿੰਦੇ ਨੇ, ਬਾਬਾ ਮੱਖਣ ਸ਼ਾਹ ਲਵਾਣਾ ਅਜੇ ਵੀ ਗੁਰੂ ਚਰਨਾਂ ਦੇ ਵਿੱਚ ਨੇ। ਉਹਨਾਂ ਨੂੰ ਮਾਈਆਂ ਰੱਬ ਰਜਾਈਆਂ ਕਹਿ ਕੇ ਮੇਰੇ ਸਤਿਗੁਰੂ ਨੇ ਸਤਿਕਾਰ ਦਿੱਤਾ। ਇੱਥੋਂ ਹੋਰ ਜਿਹੜੀ ਯਾਤਰਾ ਗੋਇੰਦਵਾਲ ਸਾਹਿਬ ਵਗੈਰਾ ਦੀ ਕਰਦੇ ਨੇ, ਗੁਰੂ ਚਰਨਾਂ ਦੇ ਵਿੱਚ ਅਜੇ ਵੀ ਬਾਬਾ ਮੱਖਣ ਸ਼ਾਹ ਲਵਾਣਾ ਨੇ। ਸਤਿਗੁਰੂ ਸਾਹਿਬ ਨੇ ਫੈਸਲਾ ਕਰ ਲਿਆ ਕਿ ਧਰਮ ਪ੍ਰਚਾਰ ਦਾ। ਜੀ ਮਨੀਸ਼ ਜੀ, ਜੇ ਕੋਈ ਤੁਹਾਡਾ ਸਵਾਲ ਹੈ ਤੇ ਮੈਂ ਲਗਾਤਾਰ ਜਾਰੀ ਵੀ ਰੱਖ ਸਕਦਾ, ਮੈਨੂੰ ਇਦਾਂ ਲੱਗਣ ਲੱਗ ਪੈਂਦਾ ਵੀ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ। ਤੁਹਾਡੀ ਆਵਾਜ਼ ਮੇਰੇ ਤੱਕ ਨਹੀਂ ਪਹੁੰਚ ਰਹੀ ਮਨੀਸ਼ ਜੀ, ਤੁਹਾਡੀ ਆਵਾਜ਼ ਮੇਰੇ ਤੱਕ ਨਹੀਂ। ਮੇਰੀ ਆਵਾਜ਼ ਆ ਰਹੀ ਹੈ ਜੀ? ਜੀ ਹੁਣ ਆ ਰਹੀ ਹੈ, ਹਾਂਜੀ ਆਵਾਜ਼ ਤੁਹਾਡੀ ਰੁਕ ਗਈ ਸੀ। ਹਾਂਜੀ ਸਰਦਾਰ ਜੀ, ਬਿਲਕੁਲ। ਸੋਹਣ ਸਿੰਘ ਖਾਲਸਾ ਜੀ, ਮੈਂ ਤੁਹਾਡੇ ਕੋਲ ਇੱਕ ਸਵਾਲ ਕਰਦਾ। ਜਿਹੜਾ ਧਰਮ ਪ੍ਰਚਾਰ ਦੀ ਅਸੀਂ ਗੱਲ ਕਰਦੇ ਹਾਂ, ਧਰਮ ਪ੍ਰਚਾਰ ਜਿਹੜਾ ਹੈਗਾ ਉਹ ਇਹ ਨਹੀਂ ਹੈ ਕਿ ਜਿਹਦੇ ਜੇ ਸਾਡੇ ਭਾਈਚਾਰੇ ਦੇ ਵਿੱਚ ਕੁਝ ਹੋਇਆ ਤੇ ਸਾਡੀ ਇਕੱਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਧਰਮ ਪ੍ਰਚਾਰ ਜਿਹੜਾ ਉਹ ਜਥੇਬੰਦੀਆਂ ਦੀ ਵੀ ਜ਼ਿੰਮੇਵਾਰੀ ਬਣਦੀ। ਜੇ ਅਮਰੀਕਾ ਦੇ ਵਿੱਚ ਵੱਸ ਕੇ ਇੱਥੇ ਦੇ ਲੋਕਾਂ ਨੂੰ ਅਸੀਂ ਗਾਈਡ ਕਰ ਸਕਦੇ, ਇੱਥੇ ਜੰਮੇ ਬੱਚਿਆਂ ਨੂੰ ਅਸੀਂ ਜਿਹੜਾ ਆਪਣੇ ਧਰਮ ਤੇ ਵਿਰਸੇ ਨਾਲ ਜੋੜ ਸਕਦੇ ਹਾਂ, ਜਿਹੜੇ ਉੱਥੋਂ ਦਾ ਸਾਡਾ ਸਮਾਜ ਹੈ ਜਾਂ ਜਿਹੜਾ ਉੱਥੋਂ ਦਾ ਸਿਸਟਮ ਹੈ, ਕਿ ਉਹਨਾਂ ਨੂੰ ਵੀ ਨਾਲ ਉਪਰਾਲਾ ਨਹੀਂ ਕਰਨਾ ਚਾਹੀਦਾ? ਅੱਜ ਬਾਬਾ ਬਕਾਲਾ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆਂ ਤੋਂ ਇਲਾਵਾ ਆਪਾਂ ਕਿੰਨਾ ਕੁ ਚਿਰ ਜਾ ਕੇ ਜਿਹੜਾ ਹੈ ਇਤਿਹਾਸ ਨੂੰ ਲੱਭਣ ਜਾਂ ਸਿੱਖਣ ਜਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ? ਮੈਂ ਆਪਣੇ ਆਪ 'ਚ ਇੱਕ ਚੀਜ਼ ਜਿਹੜੀ ਇੱਥੇ ਜ਼ਰੂਰ ਪੁੱਛਣਾ ਚਾਹੁੰਦਾ, ਕਿਉਂਕਿ ਇਹਦੇ ਉੱਤੇ ਸਾਡੇ ਕੋਲ ਅੱਜ ਉਪਰਾਲੇ ਹੋਣੇ ਚਾਹੀਦੇ ਨੇ। ਅੱਜ 21ਵੀਂ ਸਦੀ ਦੇ ਵਿੱਚ ਹੈਗੇ ਹਾਂ, ਦੁਨੀਆ ਦੀ ਹਰ ਸ਼ੈ ਸਾਡੇ ਕੋਲ ਹੈਗੀ ਹੈ। ਵੱਡੀ ਤੋਂ ਵੱਡੀ ਮਹਿੰਗੀ ਗੱਡੀ ਦੇ ਵੀ ਝੂਟੇ ਆਪਾਂ ਲੈ ਕੇ ਵੇਖ ਲਏ, ਵੱਡੇ ਤੋਂ ਵੱਡੇ ਕੰਪਿਊਟਰ ਦੇ ਵੀ ਅਸੀਂ ਗੇਮਾਂ ਖੇਡ ਕੇ ਵੇਖ ਲਈਆਂ। ਅੱਜ ਕਿਸ ਤਰੀਕੇ ਨਾਲ ਆਪਾਂ ਨੂੰ ਅੱਗੇ ਵਧਣ ਦੀ ਲੋੜ ਹੈ, ਕਿਸ ਤਰੀਕੇ ਨਾਲ ਉੱਥੇ ਵੀ ਜਿਹੜੇ ਬੱਚੇ ਨੇ ਜਿਹੜੇ ਉੱਥੋਂ ਦੇ ਲੋਕ ਹੈਗੇ ਨੇ ਉਹਨਾਂ ਨੂੰ ਗਾਈਡ ਕਰਨ ਦੀ ਲੋੜ ਹੈ, ਉਹਨਾਂ ਨੂੰ ਧਰਮ ਤੇ ਵਿਰਸੇ ਦੇ ਨਾਲ ਜੋੜਨ ਦੀ ਲੋੜ ਹੈ। ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਮਹਾਨ ਗੁਰਸਿੱਖ ਬਾਬਾ ਮੱਖਣ ਸ਼ਾਹ ਲਵਾਣਾ ਜੀ ਨੇ ਜਦੋਂ ਗੁਰੂ ਨੂੰ ਪ੍ਰਗਟ ਕਰ ਦਿੱਤਾ, ਉੱਥੇ ਪਹਿਲੇ ਇਹਨਾਂ ਦੇ ਵਿੱਚ ਸੀ। ਅੱਜ ਜਿਹੜਾ ਆ ਉੱਥੇ ਇਹ ਇੱਕ ਮੇਲਾ ਬਣ ਕੇ ਰਹਿ ਗਿਆ। ਰੱਖੜ ਪੁੰਨਿਆਂ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਸਾਨੂੰ ਕੋਈ ਵੀ ਦੁਬਾਰਾ ਭੈਣ ਭਰਾ ਦੇ ਪਿਆਰ ਨੂੰ ਰੀਨਿਊ ਕਰਨ ਦੀ ਕੋਈ ਜ਼ਰੂਰਤ ਤੇ ਹੈ ਨਹੀਂ, ਪਰ ਹਰੇਕ ਸਾਲ ਦੇ ਵਿੱਚ ਰੀਨਿਊ ਕੀ, ਇੱਕ ਸਾਲ ਚ ਪਿਆਰ ਪੁਰਾਣਾ ਹੋ ਜਾਂਦਾ। ਦੂਜਾ, ਗੁਰਬਾਣੀ ਦਾ ਫਰਮਾਨ ਹੈ, ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾ ਕਾ ਅੰਤਰਜਾਮੀ। ਸਾਡਾ ਰਾਖਾ ਤੇ ਉਹ ਅਕਾਲ ਪੁਰਖ ਅੱਲਾ ਵਾਹਿਗੁਰੂ ਹੈ, ਬਲਿਹਾਰੇ ਜਾਉ ਜਿੱਤੇ ਤੇਰੇ ਨਾਮ ਹੈ। ਤੇ ਇਸ ਕਰਕੇ ਅੱਜ ਕਿਤੇ ਨਾ ਕਿਤੇ ਮੈਂ ਇਹ ਸਮਝਦਾ, ਇਹ ਤਾਂ ਇੱਕ ਐਗਜ਼ਾਮਪਲ ਹੈ। ਦੂਜੀ ਐਗਜ਼ਾਮਪਲ ਸਾਡੇ ਕੋਲ ਜਿਹੜੀ ਸਭਾ ਹੁੰਦੀ ਆ ਫਤਿਹਗੜ੍ਹ ਸਾਹਿਬ ਵਾਲੀ, ਉੱਥੇ ਸਪੀਕਰ ਵਜਾਏ ਜਾਂਦੇ ਨੇ, ਲੰਗਰ ਲੋੜ ਤੋਂ ਵੱਧ ਲਾਏ ਜਾਂਦੇ ਨੇ, ਪਰ ਜਿਹੜਾ ਸੁਨੇਹਾ ਜਾਣਾ ਚਾਹੀਦਾ ਕਿ ਨਿੱਕੀਆਂ ਜਿੰਦਾਂ ਨੇ ਜਿਹਨੇ ਵੱਡੇ ਸਾਕੇ ਕੀਤੇ ਨੇ ਉਹਨਾਂ ਦੇ ਜੀਵਨ ਬਾਰੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਅੱਜ ਇੱਥੇ ਤੱਕ ਮਨੀਸ਼ ਜੀ ਅਸੀਂ ਪਿੱਛੇ ਪੈ ਚੁੱਕੇ ਹਾਂ। ਸਾਡੇ ਬੱਚਿਆਂ ਨੂੰ ਦਸਾਂ ਗੁਰੂਆਂ ਦੇ ਨਾਮ ਯਾਦ ਨਹੀਂ, ਸਾਡੇ ਬੱਚਿਆਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਯਾਦ ਨਹੀਂ, ਸਾਡੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਯਾਦ ਨਹੀਂ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਪੂਰੀ ਸਿੱਖ ਕੌਮ ਦੇ ਅੰਦਰ ਕਿ ਅੱਜ ਜੇ ਅਸੀਂ ਗੁਰਸਿੱਖੀ ਦਾ ਪ੍ਰਚਾਰ ਕਰਨਾ, ਜੇ ਸਮੁੱਚੇ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਨਹੀਂ ਕਰਵਾ ਸਕਦੇ, ਸਾਡੇ ਕੋਲ ਜਪਜੀ ਸਾਹਿਬ, ਆਸਾ ਦੀ ਵਾਰ, ਸਿੱਧ ਗੋਸ਼ਟ, ਜੇ ਕਿਸੇ ਨੇ ਸਾਇੰਸ ਪੜ੍ਹਨੀ ਹੋਵੇ ਤੇ ਧਿਆਨ ਦੇ ਨਾਲ ਇੱਕ ਵਾਰੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਮਾਰੂ ਸੋਲੇ ਪੜ੍ਹ ਕੇ ਦੇਖਿਓ, ਅੱਜ ਦੇ ਸਾਇੰਸਦਾਨ ਉੱਥੇ ਫੇਲ ਹੋ ਜਾਣਗੇ।
ਇਸ ਕਰਕੇ ਅੱਜ ਜਿਹੜਾ ਤੁਹਾਡਾ ਸਵਾਲ ਆ ਕਿ ਸਾਡੇ ਸੈਂਟਰਸ ਦੇ ਉੱਤੇ ਸਿੱਖ ਕੌਮ ਨੂੰ ਦੁਬਾਰਾ ਸਿਰ ਜੋੜ ਕੇ ਬੈਠਣਾ ਚਾਹੀਦਾ ਕਿ ਅਸੀਂ ਗਲਤੀਆਂ ਕਿੱਥੇ ਕਰ ਰਹੇ ਹਾਂ। ਪ੍ਰਚਾਰਕ ਬਹੁਤ ਨੇ, ਮਾਇਆ ਦੀ ਕਮੀ ਨਹੀਂ ਹੈ, ਸਿੱਖ ਸੈਂਟਰਾਂ ਦੀ ਕਮੀ ਨਹੀਂ, ਗੁਰਦੁਆਰਾ ਸਾਹਿਬ ਦੀ ਕਮੀ ਨਹੀਂ, ਫਿਰ ਵੀ ਜੇ ਸਾਡੇ ਬੱਚੇ ਧਰਮ ਤੋਂ ਟੁੱਟਦੇ ਜਾ ਰਹੇ ਆ ਤੇ ਸਾਨੂੰ ਜ਼ਰੂਰ ਇੱਕ ਵਾਰੀ ਆਤਮ ਪੜਚੋਲ ਕਰਨੀ ਚਾਹੀਦੀ, ਕਿਉਂਕਿ ਸਮੁੱਚੀ ਗੁਰਬਾਣੀ ਤੇ ਮਨ ਦੀ ਗੱਲ ਕਰਦੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਇਸ ਕਰਕੇ ਸਾਨੂੰ ਆਪਣੇ ਮਨ ਦੇ ਅੰਦਰ ਬੈਠ ਕੇ ਜਿਹੜੀ ਸਾਡੇ ਅੰਦਰ ਅੱਜ ਨਫ਼ਰਤ, ਈਰਖਾ, ਸਿੱਖੀ ਦਾ ਜਨਮ ਹੀ ਜਾਤ ਪਾਤ ਦੇ ਵਿਰੋਧ ਦੇ ਵਿੱਚ ਹੋਇਆ। ਜਾਤ ਜੰਗ ਨਹਿ ਪੁੱਛੀਏ, ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਤ ਹੈ, ਜਿਹੇ ਕਰਮ ਕਮਾਏ। ਇੱਥੇ ਕਰਮ ਦੇ ਨਾਲ ਜਾਤ ਬੱਝੀ ਹੋਈ ਹੈ, ਪਰ ਅੱਜ ਅਸੀਂ ਕਿਤੇ ਨਾ ਕਿਤੇ ਸਿੱਖੀ ਦੇ ਅੰਦਰ ਵੀ ਮੈਨੂੰ ਲੱਗਦਾ ਜਾਤਾਂ ਨੂੰ ਪ੍ਰਮੋਟ ਕਰ ਰਹੇ ਹਾਂ, ਜਿਹਦੇ ਤੋਂ ਸਾਨੂੰ ਅਵਾਇਡ ਕਰਨਾ ਚਾਹੀਦਾ। ਸਾਡੀ ਜਾਤ ਸਿਰਫ ਇੱਕ ਹੈ, ਸਾਡੀ ਜਾਤ ਇਨਸਾਨੀਅਤ ਹੈ, ਤੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਿੱਖ ਹੈ। ਗੁਰੂ ਨਾਨਕ ਸਾਹਿਬ ਨੇ ਆਪਣੇ ਦਸਾਂ ਜਾਮਿਆਂ ਦੇ ਵਿੱਚ ਇਨਸਾਨੀਅਤ ਨੂੰ ਪ੍ਰਮੋਟ ਕੀਤਾ। ਜਦੋਂ ਮਨੁੱਖ ਦੇ ਵਿੱਚ ਸੰਪੂਰਨ ਗੁਣ ਆ ਗਏ, ਦਇਆ ਵੀਰ, ਦਾਨ ਵੀਰ, ਜੁੱਧ ਵੀਰ, ਧਰਮ ਵੀਰ ਤੇ ਗਿਆਨ ਵੀਰ, ਸਰਬ ਵੀਰ ਹੋ ਗਿਆ, ਉਸੇ ਗੁਰੂ ਦੀ ਸੰਗਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਖਾਲਸਾ ਕਰ ਦਿੱਤਾ। ਗੁਰਸੰਗਤ ਕੀਨੀ ਖਾਲਸਾ, ਕੋਈ ਖਾਲਸਾ ਬਾਹਰੋਂ ਨਹੀਂ ਆਇਆ, ਗੁਣਾਂ ਦੇ ਗੁਣੀ ਨਿਧਾਨ ਜਦੋਂ ਹੋ ਗਿਆ ਉਦੋਂ ਖਾਲਸਾ ਪ੍ਰਗਟ ਕਰ ਦਿੱਤਾ। ਮਨੀਸ਼ ਜੀ, ਅੱਜ ਲੋੜ ਹੈ ਸਮੇਂ ਦੀ ਕਿ ਅਸੀਂ ਆਪਣੇ ਮਨਾਂ ਦੇ ਅੰਦਰੋਂ ਟਟੋਲੀਏ ਕਿ ਜੇ ਸਾਡੇ ਕੋਲ ਪ੍ਰਚਾਰਕਾਂ ਦੀ ਕਮੀ ਨਹੀਂ, ਮਾਇਆ ਦੀ ਕਮੀ ਨਹੀਂ, ਫਿਰ ਅਸੀਂ ਕਿੱਥੇ ਗਲਤੀ ਕਰ ਰਹੇ ਹਾਂ ਜੀ। ਸੋਹਣ ਸਿੰਘ ਖਾਲਸਾ ਜੀ, ਜਦੋਂ ਤੁਸੀਂ ਪ੍ਰਚਾਰਕਾਂ ਦੀ ਗੱਲ ਕਰਦੇ ਹੋ, ਪ੍ਰਚਾਰਕ ਜਿਹੜੇ ਨੇ ਬਹੁਤ ਗਿਣਤੀ ਦੇ ਵਿੱਚ ਹੈਗੇ ਨੇ, ਮੈਂ ਇੱਕ ਸਵਾਲ ਇੱਥੇ ਕਰਦਾ ਹਾਂ। ਮੈਨੂੰ ਬੜੇ ਚਿਰ ਤੋਂ ਮੇਰੇ ਮਨ ਦੇ ਵਿੱਚ ਸਵਾਲ ਆ ਰਿਹਾ, ਜੇ ਕਿਸੇ ਨੇ ਗੱਡੀ ਚਲਾਉਣੀ ਉਹਦੇ ਵਾਸਤੇ ਲਾਇਸੈਂਸ ਚਾਹੀਦਾ, ਜੇ ਕਿਸੇ ਨੇ ਹਲਵਾਈ ਬਣਨਾ ਉਹਦੇ ਵਾਸਤੇ ਲਾਇਸੈਂਸ ਚਾਹੀਦਾ। ਇਹ ਇੱਥੋਂ ਦੀ ਮੈਂ ਗੱਲ ਕਰ ਰਿਹਾ, ਪੰਜਾਬ ਦੇ ਵਿੱਚ ਚਲੋ ਸਭ ਕੁਝ ਚੱਲਦਾ, ਉਸ ਤਰੀਕੇ ਦਾ ਆਪਣਾ ਕਾਨੂੰਨ ਹੈਗਾ। ਜੇ ਕਿਸੇ ਨੇ ਨਾਈ ਬਣਨਾ ਤੇ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਜਿਹੜਾ ਇੱਕ ਲਾਇਸੈਂਸ ਚਾਹੀਦਾ, ਤੁਹਾਨੂੰ 4-5 ਕਲਾਸਾਂ ਲੈਣੀਆਂ ਪੈਂਦੀਆਂ ਨੇ। ਜਿਹੜਾ ਪ੍ਰਚਾਰਕਾਂ ਵਾਲਾ ਪਾਸਾ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਪਾਸਾ ਥੋੜਾ ਕੰਮ ਖਰਾਬ ਹੈਗਾ, ਕਿ ਪ੍ਰਚਾਰਕ ਜਿਹੜੇ ਨੇ ਸਾਡੀ ਸੇਧ ਨੇ, ਪ੍ਰਚਾਰਕ ਜਿਹੜੇ ਨੇ ਸਾਨੂੰ ਹੁਣ ਇਹ ਵੀ ਚਾਹੀਦਾ ਹੈ ਕਿ ਅਸੀਂ ਇਹ ਵੀ ਚੁਣੀਏ ਕਿ ਕਿਹੜਾ ਪ੍ਰਚਾਰਕ ਜਿਹੜਾ ਹੈ ਉਹ ਸਹੀ ਗੱਲ ਕਰ ਰਿਹਾ, ਕਿਹੜਾ ਪ੍ਰਚਾਰਕ ਜਿਹੜਾ ਹੈ ਉਹ ਜਿਹੜਾ ਵਿੱਚ ਦਲੀ ਮਲੀ ਕਰ ਰਿਹਾ, ਕਿਹੜਾ ਪ੍ਰਚਾਰਕ ਜਿਹੜਾ ਹੈ ਰਲੇਵਾਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਆਪਾਂ ਉਸ ਪ੍ਰਚਾਰਕ ਨੂੰ ਹੀ ਮੌਕਾ ਦਿਆ ਕਰੀਏ ਜਿਹੜਾ ਸਹੀ ਬਣੇ 'ਚ ਸਰਟੀਫਾਈ ਹੈਗਾ, ਜਿਹੜਾ ਸਹੀ ਮਾਇਨੇ 'ਚ ਜਿਹੜਾ ਪ੍ਰਚਾਰ ਹੈ ਉਹ ਪੜ੍ਹ ਲਿਖ ਕੇ ਕਰਦਾ ਹੈ, ਕਿਉਂਕਿ ਸਾਡੇ ਕੋਲ ਉਹ ਵੀ ਪ੍ਰਚਾਰਕ ਬਹੁਤ ਨੇ ਜਿਹੜੇ ਦਿਨ ਰਾਤ ਕਿਤਾਬਾਂ ਪੜ੍ਹ ਕੇ ਗਿਆਨ ਹਾਸਲ ਕਰਦੇ ਨੇ, ਤੇ ਸਾਡੇ ਕੋਲ ਉਹ ਵੀ ਪ੍ਰਚਾਰਕ ਬਹੁਤ ਨੇ ਜਿਹੜੇ ਕੁਛ ਪੜ੍ਹਦੇ ਨੇ, ਲਿਖਦੇ ਨੇ, ਔਰ ਬਸ ਜੋ ਉਹਦਾ ਮੌਕੇ ਦੀ ਨਿਆਕਤ ਦੇ ਮੁਤਾਬਿਕ ਜਿਹੜਾ ਹੈ, ਕਈ ਫੱਟ ਵੀ ਵਧਾ ਦਿੰਦੇ ਨੇ ਤੇ ਕਈ ਜਿਹੜੇ ਹੋਰ ਚੀਜ਼ਾਂ ਵੀ ਜਿਹੜੀਆਂ ਉਹ ਵਿੱਚ ਐਡ ਕਰ ਦਿੰਦੇ ਨੇ ਜਿਹੜੀਆਂ ਇਤਿਹਾਸ ਦਾ ਕਦੇ ਵੀ ਹਿੱਸਾ ਨਹੀਂ ਰਹਿੰਦੀਆਂ। ਸੋ ਇਸ ਚੀਜ਼ ਨੂੰ ਆਪਾਂ ਨੂੰ ਕਿਸ ਤਰ੍ਹਾਂ ਵੇਖਣ ਦੀ ਲੋੜ ਹੈ? ਮਨੀਸ਼ ਜੀ, ਜਦੋਂ ਮੈਂ ਦੁਨੀਆ ਦੇ ਸਾਰੇ ਧਰਮਾਂ ਦਾ ਅਧਿਐਨ ਕੀਤਾ, ਉਦੋਂ ਇੱਕ ਚੀਜ਼ ਸਾਹਮਣੇ ਆਈ ਹੈ ਕਿ ਬਾਈਬਲ ਇੱਕ ਛੋਟਾ ਜਿਹਾ ਗ੍ਰੰਥ ਹੈ, ਲੇਕਿਨ ਕੋਈ ਵੀ ਪਾਦਰੀ ਜਿਹੜਾ ਆ, ਈਸਾਈ ਪ੍ਰਚਾਰਕ ਹੈ, ਜਦ ਤੱਕ ਉਹ 5 ਸਾਲ ਦੀ ਸਟੱਡੀ ਨਹੀਂ ਕਰਦਾ ਉਹਨੂੰ ਪ੍ਰਚਾਰ ਲਈ ਨਹੀਂ ਭੇਜਿਆ ਜਾਂਦਾ। ਇਵੇਂ ਹੀ ਇਸਲਾਮ ਦੇ ਅੰਦਰ ਵੀ ਹੈ, ਪਰ ਸਾਡੇ ਇੱਥੇ ਇਹ ਹੈ ਕਿ ਜਿਹੜੇ ਸਾਡੇ ਗੁਰਮਤਿ ਕਾਲਜ ਵੀ ਚੱਲਦੇ ਨੇ ਉੱਥੇ 2 ਸਾਲ ਤੋਂ ਵੱਡਾ ਕੋਈ ਡਿਪਲੋਮਾ ਨਹੀਂ ਹੈ, ਇੱਥੋਂ ਤੱਕ ਕਿ 6-6 ਮਹੀਨੇ ਦੇ ਅੰਦਰ ਅਸੀਂ ਗ੍ਰੰਥੀ ਤਿਆਰ ਕਰਦੇ ਹਾਂ। ਹੁਣ ਗ੍ਰੰਥੀ ਦੀ ਤਨਖਾਹ ਇੰਨੀ ਘੱਟ ਹੁੰਦੀ, ਉਹਦਾ ਗੁਜ਼ਾਰਾ ਨਹੀਂ ਹੁੰਦਾ, ਉਹ ਫਿਰ ਹੌਲੀ ਹੌਲੀ ਕਥਾ ਵਾਚਕ ਬਣਨ ਦੀ ਕੋਸ਼ਿਸ਼ ਕਰਦਾ ਜਾਂ ਪ੍ਰਚਾਰਕ ਬਣਨ ਦੀ ਕੋਸ਼ਿਸ਼ ਕਰਦਾ, ਫਿਰ ਉਹਦੇ ਕੋਲ ਉਨੀਆਂ ਕਿਤਾਬਾਂ ਜਾਂ ਉਨਾ ਗਿਆਨ ਉਹਨੇ ਅਰਜਿਤ ਨਹੀਂ ਕੀਤਾ ਹੁੰਦਾ ਜਿੰਨੀ ਉਹਨੂੰ ਪ੍ਰਚਾਰ ਦੇ ਲਈ ਲੋੜ ਆ। ਅੱਜ ਜਿਹੜੇ ਪੰਥ ਵਿਰੋਧੀ ਲੋਕ ਨੇ ਉਹਨਾਂ ਨੇ ਬਹੁਤ ਸਾਰੇ ਇਹੋ ਜਿਹੇ ਹਵਾਲੇ ਸੋਸ਼ਲ ਮੀਡੀਆ ਤੇ ਪਾ ਦਿੱਤੇ ਨੇ, ਗੂਗਲ ਤੇ ਪਾ ਦਿੱਤੇ ਨੇ, ਉਹ ਫਿਰ ਪ੍ਰਚਾਰ ਉਹਨਾਂ ਨੂੰ ਸੁਣਦਾ। ਅੱਜ ਇੱਕ ਜਿਹੜੀ ਮੈਂ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਹੈ ਕਿ ਸਾਡੇ ਵਿੱਚ ਪ੍ਰਚਾਰਕਾਂ 'ਚ ਇੱਕ ਜਿਹੜੀ ਕਮੀ ਆਈ ਹੈ ਉਹ ਇਹ ਆਈ ਹੈ ਕਿ ਅਸੀਂ ਆਪਣੀ ਕਥਾ ਜਾਂ ਲੈਕਚਰ ਤੋਂ ਪਹਿਲਾਂ 5-7 ਮਿੰਟ ਹੀ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦੇ ਹਾਂ, ਮੱਥਾ ਟੇਕ ਕੇ ਗੁਰੂ ਦੀ ਹਜ਼ੂਰੀ 'ਚ ਬੈਠ ਜਾਂਦੇ ਤੇ ਪ੍ਰਬੰਧਕਾਂ ਨੂੰ ਇਸ਼ਾਰਾ ਕਰਦੇ ਹਾਂ ਵੀ ਹੁਣ ਤੁਸੀਂ ਮੇਰਾ ਟਾਈਮ ਦੱਸੋ ਕਦੋਂ ਸ਼ੁਰੂ ਹੋਣਾ, ਮੈਂ ਆ ਗਿਆ। ਔਰ ਉਸ ਤੋਂ ਬਾਅਦ ਜਦੋਂ ਪ੍ਰਚਾਰਕ ਦਾ ਲੈਕਚਰ ਜਾਂ ਕਥਾ ਖਤਮ ਹੋ ਜਾਂਦੀ ਹੈ, ਉਹ ਅਰਦਾਸ ਵਿੱਚ ਵੀ ਖੜਾ ਨਹੀਂ ਹੁੰਦਾ, ਫਿਰ ਉਹ ਚਲਾ ਜਾਂਦਾ। ਪ੍ਰਚਾਰਕ ਵੀ ਗੁਰਸਿੱਖ ਆ, ਉਹਦੇ ਜੀਵਨ ਨੂੰ ਦੇਖ ਕੇ ਦੂਜਿਆਂ ਨੇ ਪ੍ਰੇਰਨਾ ਲੈਣੀ ਹੈ। ਚਾਹੀਦਾ ਇਹ ਹੈ ਕਿ ਪ੍ਰਚਾਰਕਾਂ ਨੂੰ ਅਸੀਂ ਜਵਾਬਦੇਹ ਬਣਾਈਏ। ਜਦੋਂ ਪ੍ਰਚਾਰਕ ਆਪਣਾ ਲੈਕਚਰ, ਆਪਣੀ ਕਥਾ ਦੀ ਸੰਪੂਰਨਤਾ ਕਰੇ, ਇੱਕ ਸਮਾਂ ਰੱਖਣਾ ਚਾਹੀਦਾ ਕਿ ਸੰਗਤਾਂ ਦੇ ਮਨਾਂ ਵਿੱਚ ਜਿਹੜੇ ਸਵਾਲ ਉੱਠਦੇ ਉਹਦਾ ਜਵਾਬ ਦੇ ਕੇ ਜਾਵੇ। ਦਾਸ ਨੇ
जी ਜਦੋਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਪਿਛਲੇ ਸਾਲ ਆਇਆ ਸੀ, ਬਕਾਇਦਾ ਸਟੇਜ ਤੋਂ ਅਨਾਉਂਸਮੈਂਟ ਕਰਦੇ ਰਹੇ ਆ ਵੀ ਜਿੰਨੀ ਅੱਜ ਦਾਸ ਨੇ ਗੱਲ ਕੀਤੀ ਹੈ ਉਹ ਸਮਤ ਧੰਨ ਗੁਰੂ ਗ੍ਰੰਥ ਸਾਹਿਬ ਨੇ ਬਖਸ਼ੀ ਹੈ ਜਾਂ ਮੈਂ ਇਤਿਹਾਸ ਵਿੱਚੋਂ ਪੜ੍ਹਿਆ। ਜੇ ਕਿਸੇ ਦਾ ਕੋਈ ਸਵਾਲ ਹੋਵੇ ਉਹ ਸਵਾਲ ਪੁੱਛ ਸਕਦਾ, ਪਰ ਸਵਾਲ ਸਾਡੇ ਕੋਲ ਜਿਹੜੇ 5-7 ਸਵਾਲ ਆਉਂਦੇ ਨੇ, ਰਾਗਮਾਲਾ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਹੈ ਕਿ ਨਹੀਂ ਹੈ, ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਇਦੋਂ ਵੱਧ ਸਾਨੂੰ ਸਵਾਲ ਹੀ ਨਹੀਂ ਪੁੱਛੇ ਜਾਂਦੇ। ਬਾਕੀ 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ, ਉੱਤੇ ਸਵਾਲ ਕਰ ਲਓ। ਸਿੱਖ ਹਿਸਟਰੀ, ਸਿੱਖ ਇਤਿਹਾਸ, ਸਾਡੇ ਕੋਲ ਅਨੇਕਾਂ ਗ੍ਰੰਥ ਨੇ ਫਾਰਸੀ ਲਿਖਤਾਂ ਤੋਂ ਲੈ ਕੇ ਜਿਨ੍ਹਾਂ ਨੂੰ ਪੜ੍ਹਨ ਦੀ ਲੋੜ ਹੈ। ਅੱਜ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਖਾਲਸ ਤੋਂ ਤਵਾਰੀਖ ਦੀ ਗੱਲ ਕਰਦੇ ਹਾਂ, ਅਮਦਾਹ ਤਵਾਰੀਖ ਦੀ ਗੱਲ ਕਰਦੇ ਹਾਂ, ਦਬਸਤਾਨੇ ਮੁਜਾਹਿਦ ਦੀ ਗੱਲ ਕਰਦੇ ਹਾਂ, ਇਹ ਲਿਖਤਾਂ ਗੁਰੂ ਸਾਹਿਬ ਦੇ ਸਮਕਾਲੀ ਰਾਈਟਰਸ ਦੀਆਂ ਨੇ, ਉਹਨਾਂ ਦੇ ਹਵਾਲੇ ਲੈਣੇ ਤਾਂ ਦੂਰ ਦੀ ਗੱਲ ਹੈ, ਇਹ ਨਾਂ ਤੱਕ ਨਹੀਂ ਲੈ ਸਕਦੇ। ਯਕੀਨ ਕਰਿਓ ਸਾਡੇ ਕੋਲ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਅਹਿਵਾਲੁਲ ਖਵਾਕੀਨ ਤੱਕ 100 ਤੋਂ ਜ਼ਿਆਦਾ ਫਾਰਸੀ ਸਰੋਤ ਨੇ, ਸਾਡੇ ਕੋਲ ਅਖਬਾਰਾਂ ਦਰਬਾਰ ਮੁਹੱਲਾ ਨੇ, ਸਾਡੇ ਕੋਲ ਹੋਰ ਜਿਹੜੀਆਂ ਲਿਖਤਾਂ ਨੇ ਫਾਰਸੀ ਉੱਥੋਂ ਲੈ ਕੇ ਸਿੱਖ ਇਤਿਹਾਸ ਦੀ ਜਿਹੜੀ ਰਿਸਰਚ ਹੈ। ਅੱਜ ਜਿੱਥੇ ਸਾਡੇ ਕੋਲ ਤੁਸੀਂ ਜਿਹੜੀ ਗੱਲ ਪੁੱਛੀ ਹੈ, ਰਿਸਰਚ ਸੈਂਟਰਾਂ ਦੀ ਕਮੀ ਹੈ ਜਿਨ੍ਹਾਂ ਨੇ ਸਿੱਖ ਇਤਿਹਾਸ ਤੇ ਖੋਜ ਕਰਨੀ ਹੈ, ਤੇ ਪ੍ਰਚਾਰਕਾਂ ਨੂੰ ਪ੍ਰੋਪਰ ਟ੍ਰੇਨਿੰਗ ਨਾ ਹੋਣ ਕਰਕੇ ਸਾਡੇ ਆਪਣੇ ਆਪਣੇ ਰਾਹ ਨੇ। ਅਸੀਂ ਕਿਸੇ ਵੀ ਸੈਂਟਰ ਨੂੰ ਜਵਾਬਦੇਹ ਨਹੀਂ ਹਾਂ, ਕਿਉਂਕਿ ਸਾਡੀ ਸਰਵ ਸੰਸਥਾ ਜਿਹੜਾ ਅਕਾਲ ਤਖਤ ਸਾਹਿਬ ਆ ਉੱਥੋਂ ਇਹ ਸਾਡੇ ਕੋਲ ਗਾਈਡਲਾਈਨਸ ਜਾਰੀ ਹੋਣੀਆਂ ਚਾਹੀਦੀਆਂ ਕਿ ਤੁਹਾਡਾ ਅੱਜ ਦਾ ਦਾਇਰਾ ਆਇਆ ਜਦੋਂ ਵੀ ਕੋਈ ਗੁਰਪੁਰਬ ਆਵੇ ਕਿ ਆਹ ਗੱਲਾਂ ਪਿਛਲੇ ਸਾਲ ਇਹਨਾਂ ਪ੍ਰਚਾਰਕਾਂ ਨੇ ਗਲਤ ਕੀਤੀਆਂ ਸੀ, ਇਹਨਾਂ ਨੂੰ ਸੋਧ ਕੇ ਦੁਬਾਰਾ ਗੱਲ ਕੀਤੀ ਜਾਵੇ, ਇਦੋਂ ਬਗੈਰ ਸਾਡਾ ਕੋਈ ਹੱਲ ਨਹੀਂ ਜੇ ਹੋ ਸਕਦਾ। ਅੱਜ ਦਾ ਪ੍ਰਚਾਰਕ ਜਿਹੜਾ ਕਿਤੇ ਨਾ ਕਿਤੇ ਅਸੀਂ ਇਹ ਸਮਝਦੇ ਹਾਂ ਕਿ ਜਿੱਥੇ ਸੰਸਥਾਵਾਂ ਦੇ ਵਿੱਚ ਕਮੀ ਹੈ ਜਿੱਥੇ ਉੱਥੇ ਪ੍ਰਚਾਰਕਾਂ ਦੇ ਵਿੱਚ ਵੀ ਕਮੀ ਹੈ। ਅੱਜ ਲੋੜ ਜਿਹੜੀ ਹੈ ਕਿ ਸਾਡੇ ਕੋਲ ਜਿਹੜਾ ਪ੍ਰੋਪਰ ਸੋਧਿਆ ਹੋਇਆ ਸਾਡਾ ਇਤਿਹਾਸ ਆ ਉਹ ਸਾਡੇ ਕੋਲ ਨਹੀਂ ਹੈ। ਜਦ ਤੱਕ ਸਾਡੇ ਕੋਲ ਸੋਧਿਆ ਹੋਇਆ ਇਤਿਹਾਸ ਨਹੀਂ ਹੈ ਤੇ ਫਿਰ ਜਿੱਥੋਂ ਮੈਂ ਜੋ ਪੜ੍ਹਿਆ ਉਹ ਮੈਂ ਬੋਲ ਦਿੱਤਾ, ਸਾਡੇ ਕੋਲ ਪ੍ਰੋਪਰ ਟ੍ਰੇਨਿੰਗ ਨਹੀਂ ਹੈ, ਪ੍ਰਚਾਰਕਾਂ ਦੇ ਕੋਲੇ ਡਿਗਰੀ ਹੋਣੀ ਜ਼ਰੂਰੀ ਹੈ, ਇਹ ਸਾਰੀਆਂ ਗੱਲਾਂ ਸਾਡੇ ਕੋਲ। ਜੇ ਡਿਗਰੀ ਨਹੀਂ ਵੀ ਤੇ ਪ੍ਰਚਾਰਕ ਵੀ ਆਪਣੀ ਜ਼ਿੰਮੇਵਾਰੀ ਬਣਦੀ ਆ ਉਹ ਵੱਧ ਤੋਂ ਵੱਧ ਪੜ੍ਹ ਕੇ ਆਵੇ, ਫਿਰ ਸੰਗਤਾਂ ਦੇ ਸਾਹਮਣੇ ਗੱਲ ਲੈ ਕੇ ਆਵੇ। ਦੂਜੀ ਜਿਹੜੀ ਵੱਡੀ ਗੱਲ ਹੈ, ਜੇ ਕਿਤੇ ਮਤਭੇਦ ਹੋਣ ਉਹ ਮਤਭੇਦ ਨੂੰ ਸੋਸ਼ਲ ਮੀਡੀਆ ਤੇ ਡਿਸਕਸ ਨਾ ਕਰਕੇ ਇੱਕ ਬੰਦ ਕਮਰੇ ਵਿੱਚ ਬੈਠ ਕੇ ਡਿਸਕਸ ਕੀਤਾ ਜਾਵੇ, ਸੱਚ ਨੂੰ ਲੱਭਿਆ ਜਾਵੇ, ਸੱਚ ਦੀ ਖੋਜ ਕੀਤੀ ਜਾਵੇ। ਜਿਵੇਂ ਅੱਜ ਅਸੀਂ ਦਿਨ ਜਿਹਨਾਂ ਦਾ ਮਨਾ ਰਹੇ ਹਾਂ ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ, ਉਹਨਾਂ ਦੇ ਸਾਹਮਣੇ ਬਹੁਤ ਸਾਰੀਆਂ ਮੰਜੀਆਂ ਲੱਗੀਆਂ ਹੋਈਆਂ ਸੀ, ਲੇਕਿਨ ਉਹਨਾਂ ਨੇ ਧੀਰਜ ਰੱਖਿਆ, ਹਿੰਮਤ ਰੱਖੀ, ਕੁਛ ਦਿਨ ਲੱਗ ਗਏ, ਸਮਾਂ ਲੱਗ ਗਿਆ, ਪਰ ਸੱਚੇ ਗੁਰੂ ਨੂੰ ਆਖਿਰ ਲੱਭ ਲਿਆ। ਇੱਦਾਂ ਹੀ ਅੱਜ ਸਮੇਂ ਦੀ ਮੰਗ ਹੈ ਕਿ ਸਾਡੇ ਕੋਲ ਸਾਰਾ ਕੁਛ ਸਾਹਮਣੇ ਪਿਆ, ਜੇ ਉਹ ਕੋਈ ਸੋਧਣ ਵਾਲਾ ਸੋਧ ਲਿਆ ਜਾਵੇ। ਬਿਲਕੁਲ, ਜਿੰਨਾ ਸਾਡਾ ਵੱਡਾ ਇਤਿਹਾਸ ਹੈਗਾ ਮੇਰੇ ਹਿਸਾਬ ਨਾਲ ਤਾਂ ਆਦਮੀ ਨੂੰ ਪੂਰੀ ਉਮਰ ਲੱਗ ਜਾਵੇ ਤੇ ਤਦ ਵੀ ਉਹ ਪੂਰਾ ਆਪਣੇ ਉਸ ਇਨਫੋਰਮੇਸ਼ਨ ਨੂੰ ਉਸ ਇਤਿਹਾਸ ਨੂੰ ਆਪਣੇ ਵਿੱਚ ਗ੍ਰਹਿਣ ਨਾ ਕਰ ਪਵੇ, ਕਿਉਂਕਿ ਏਡਾ ਵੱਡਾ ਇਤਿਹਾਸ ਸਾਡੇ ਕੋਲ ਹੈਗਾ ਔਰ ਉਸ ਤੋਂ ਬਾਅਦ ਉਹਦੀ ਕੋਖ ਕਰਨੀ, ਕਿਉਂਕਿ ਅੱਜ ਜਿੰਨਾ ਰਲੇਵਾ ਹੈਗਾ ਜਿਸ ਤਰ੍ਹਾਂ ਸਰਦਾਰ ਸੋਹਨ ਸਿੰਘ ਹੋਣਾ ਨੇ ਕਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਪੜ੍ਹ ਪੜ੍ਹ ਕੇ ਜਦੋਂ ਆਪਾਂ ਅੱਗੇ ਪ੍ਰਚਾਰ ਕਰਾਂਗੇ ਤਾਂ ਫਿਰ ਗਲਤੀਆਂ ਹੋਣਗੀਆਂ, ਜਦੋਂ ਜਿਹੜੇ ਸਹੀ ਸਰੋਤ ਨਹੀਂ ਅਸੀਂ ਲੱਭਣੇ, ਸਹੀ ਸਰੋਤਾਂ ਤੋਂ ਇਨਫੋਰਮੇਸ਼ਨ ਨਹੀਂ ਲੱਭਣੀ ਤਾਂ ਅੱਗੇ ਆਪਾਂ ਪ੍ਰਚਾਰ ਜਿਹੜਾ ਉਹ ਨਹੀਂ ਕਰ ਸਕਦੇ। ਅਤੇ ਇੱਕ ਪੀੜ੍ਹੀ ਦੇ ਵਿੱਚ ਥੋੜ੍ਹਾ ਜਿਹਾ ਰਲੇਵਾਂ ਹੋਵੇਗਾ, ਦੂਸਰੀ ਪੀੜ੍ਹੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਰਲੇਵਾਂ ਵੱਜੇਗਾ, ਤਾਂ 3-4 ਪੀੜ੍ਹੀਆਂ ਜਦੋਂ ਆ ਜਾਣਗੀਆਂ ਤਾਂ ਫਿਰ ਉਹ ਸਾਰਾ ਕੁਛ ਜਿਹੜਾ ਹੈ ਅਸਲ ਇਤਿਹਾਸ ਜਿਹੜਾ ਉਹ ਖਤਮ ਕਰ ਦਿਆਂਗੇ, ਤਾਂ ਫਿਰ ਉਹ ਰਲੇਵੇਂ ਵਾਲਾ ਜਿਹੜਾ ਇਤਿਹਾਸ ਅੱਗੇ ਚੱਲੇਗਾ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੁਣ ਰਾਮ ਮੰਦਿਰ ਦੇ ਨਿਰਮਾਣ ਦੇ ਸਮੇਂ, ਨੀਂਹ ਪੱਥਰ ਦੇ ਸਮੇਂ ਜਿਸ ਤਰੀਕੇ ਨਾਲ ਲਵ ਕੁਸ਼ ਦਾ ਵਿਵਾਦ ਹੋਇਆ, ਗੁਰੂ ਨਾਨਕ ਜੀ ਦਾ ਵੰਸ਼ ਜਿਹੜਾ ਉਹਦੇ ਵਿੱਚ ਜੋੜਿਆ ਜਾ ਰਿਹਾ, ਬਿਲਕੁਲ ਇਹਦੇ ਵਿੱਚ ਕਹਿ ਸਕਦੇ ਗੋਬਿੰਦ ਰਮਾਇਣ ਦੀ ਗੱਲ ਹੋ ਰਹੀ ਹੈ, ਜਦਕਿ ਇਤਿਹਾਸ ਕਹਿੰਦਾ ਹੈ ਕਿ ਗੋਬਿੰਦ ਗੀਤਾ ਜਿਹੜੀ ਹੈਗੀ ਹੈ। ਮਤਲਬ ਕਿ ਇੰਨਾ ਕੁ ਜ਼ਿਆਦਾ ਸਾਡੇ ਕੋਲ ਮਿਕਸ ਅਪ ਹੋ ਚੁੱਕਾ ਹੋਇਆ ਕਿ ਅੱਜ ਚ ਬੁੱਧੀਜੀਵੀ ਕੋ ਇੱਕ ਕਿਸੇ ਕੋ ਇੱਕ ਸਵਾਲ ਕੀਤਾ ਜਾਵੇ ਕਿ ਹਾਂਜੀ ਤੱਥ ਕੀ ਹੈ, ਸੱਚਾਈ ਕੀ ਹੈ, ਉਹ ਕਹੇਗਾ ਕਿ ਮੈਨੂੰ ਪੜ੍ਹਨਾ ਪੈਣਾ, ਮੈਨੂੰ ਪੜ੍ਹ ਕੇ ਫਿਰ ਮੈਂ ਦੱਸ ਸਕਦਾ। ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਵਿਵਾਦਮਈ ਹੋ ਚੁੱਕਾ ਹੋਇਆ ਕੰਮ, ਅਤੇ ਇਸ ਕਰਕੇ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਏਕੇ ਦੇ ਵਿੱਚ ਸਹੀ ਤਰੀਕੇ ਨਾਲ ਅੱਗੇ ਵੱਧ ਕੇ ਅਸੀਂ ਜਿਹੜਾ ਅੱਗੇ ਚੱਲੀਏ। ਸਾਡੀ ਟੀਮ ਜਿਹੜੀ ਹੈ ਲਗਾਤਾਰ ਬਾਬਾ ਮੱਖਣ ਸ਼ਾਹ ਲਵਾੜਾ ਸਿੱਖ ਸੈਂਟਰ ਦੇ ਜਿਹੜੀ ਕਮੇਟੀ ਹੈਗੀ ਆ ਉਹਦੇ ਨਾਲ ਸੰਪਰਕ ਕਰ ਰਹੀ ਸੀ, ਲੇਕਿਨ ਤੁਹਾਨੂੰ ਮੈਂ ਦੱਸਿਆ ਕਿ ਸ਼੍ਰੀ ਅਖੰਡ ਪਾਠ ਜੀ ਦੇ ਪਾਠ ਰਖਵਾਏ ਜਾ ਰਹੇ ਨੇ, ਉਹਦੇ ਵਿੱਚ ਬਿਲਕੁਲ ਮਰਿਆਦਾ ਦੇ ਮੁਤਾਬਿਕ ਉੱਥੇ ਉੱਠਣਾ ਜਿਹੜਾ ਉਹ ਜਾਇਜ਼ ਨਹੀਂ ਹੈਗਾ, ਅਤੇ ਉਹਨਾਂ ਨੇ ਕਿਹਾ ਕਿ ਹਜੇ ਸਾਨੂੰ ਜਿਹੜੀ ਉਹਦੇ 'ਚ ਦੇਰੀ ਹੋਵੇਗੀ। ਪਰ ਇੱਥੇ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ ਸਰਦਾਰ ਦਲੇਰ ਸਿੰਘ ਸੈਕਟਰੀ
गुरुद्वारा बाबा मक्खन शाह लबाणा सिख सेंटर, प्रधान साहब सरदार गुरमीत सिंह महमदपुर, मास्टर महेंद्र सिंह जी, सरदार हिम्मत सिंह सरपंच जी, बलबीर सिंह जी अते बब्बी प्रेजिडेंट जिहड़े साडे हैगे ने, इन्हां सारिआं ने ये उपराला करके समय समय उत्ते चढ़दी कला टाइम टीवी नॉर्थ अमेरिका नूं जिहड़ा अपने इस प्रचार का हिस्सा बनाया, असीं उन्हां दे बहुत धन्नवादी हैगे आ। ऐतवार नूं जिहड़ा स्पैशल प्रोग्राम हो रहा गुरु लादोरे दिहाड़ा, उहदा भी असीं जिहड़ा सीधा प्रसारण जिहड़ा अपने चैनल तो करांगे, जिथे पूरे अमरीका दे विच जिहड़ा तुसीं इस नूं डिश टीवी दे उत्ते वेख सकदे हो, नाल ही नाल पूरी दुनिया दे विच इस नूं तुसीं फेसबुक अते यूट्यूब दे उत्ते भी लाइव प्रोग्राम नूं नाल नाल देख सकते हो। ये अपने आप साडे वल्लों ये उपराला हैगा कि असीं भी प्रचार का हिस्सा जिहड़ा उह जरूर बणीए, ते उस दिन दीआं जिहड़ीआं पल पल दीआं तस्वीरां ने वो असीं तुहाडे तक लेड़ा लै के नाल नाल आउंदे रहांगे, ये साडा भी फर्ज बनता है। तो असीं भी जरूर कहांगे कि तुसीं भी अपने परिवार के बच्चों नूं अपने परिवार के मैंबरां नूं उस दिन दे विच जिहड़ा वो रैडी करके रखो। न्यूयॉर्क टाइम के मुताबिक दुपहर 12 बजे तो लैके 3 बजे तक जिहड़ा ये लाइव प्रोग्राम होगा, तो जरूर अपने अगर तुसीं गुरु घर नहीं जा सकते क्योंकि कोरोना वायरस करके कितना कितने मन दे विच शंकावां ने, तुसीं टीवी सैट दे उत्ते लाइव प्रोग्राम जिहड़ा वो देख सकते हो, अते उस दे विच जिहड़ा तुसीं नाल ही नाल जिहड़ा गुरु घर दे दर्शन दे दायरे भी कर सकते हो, अते अपने बच्चों नूं भी गुरु इतिहास के नाल जिहड़ा वो जोड़ सकते हो। ये अपने आप च एक चंगा उपराला हैगा, सानूं धन्नवादी होना चाहिए इस इनफॉर्मेशन टेक्नोलॉजी का कि दुनिया के किसी भी कोने दे विच बैठ के असीं जिहड़ा लाइव प्रोग्राम दे विच जुड़ के जिहड़ा एक जगह की दूसरी जगह तक तस्वीरां जिहड़ियां वो वेख सकते हैं। अज के प्रोग्राम दे विच खास तौर पर बहुत जिहड़ा कई शब्दों का उच्चारण जिहड़ा वो सही नहीं होया, माफ़ी चाहुंदा, नक ते गला जिहड़ा बिल्कुल बंद हैगा, थोड़ी तबीयत जिहड़ी वो घट है, पर कह सकते हैं कि जिस तरह ठंडा तत्ता मौसम इत्थे हैगा न्यूयॉर्क का वो करके थोड़ी जी तबीयत जी ठीक नहीं हैगी। सो साढ़े ने एक गैसट भी जोड़े ने जुड़े हुए हैं टैलीफोन के माध्यम राही, असी उन्होंने भी ऐड कर लें। सत श्रीकाल जी, कौन बोल रहे हैं तो कितों बोल रहे हैं जी? हाँ जी, मैं लॉस एंजल्स तो बोल रहा वा। जी मनीष जी, तुम इन्होंने भाई साहब ने गल की कि प्रचारकों की, पर प्रचारकों ने अजकल प्रचार थोड़ी करना शुरू किया, प्रचारकों लई तां एक बिजनेस बन गया कि वह बाहर आके प्रचार करने दे $10,000 मंगदे आ गुरुद्वारे, ते वह बाद विच प्रचार होवे जां ना होवे, जिस तरह तुसी मुद्दा रखा कि अपने बच्चों नूं जोड़ना वा गुरबाणी दे नाल, जे प्रचारकों का सीधा मंतव हो कि असी बच्चों नूं गुरबाणी दे नाल जोड़ना, तो उन्हां दे मन विच ये लालच ना हो कि असी जाके बाहर $10,000 ਲਈਏ ਇੱਕ ਦੇ ਪ੍ਰਚਾਰ ਕਰਨ ਦਾ। ਹੁਣ ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ ਇੱਥੇ ਟੀਵੀ ਦੇ ਉੱਤੇ ਕਿ ਕਈ ਪ੍ਰਚਾਰਕ ਇਹੋ ਜਿਹੇ ਨੇ ਕਿ ਜਿਹਨਾਂ ਲਈ ਸਿਰਫ ਇਹੀ ਆ ਕਿ ਗੁਰਦੁਆਰਿਆਂ ਵਿੱਚ ਬਾਹਰ ਜਾਓ ਤੇ ਪ੍ਰਚਾਰ ਦੇ ਪੈਸੇ ਲਓ ਤੇ ਬਸ ਗੁਰਬਾਣੀ ਦੇ 2-4 ਯੂਨੋ ਸ਼ਬਦਾਂ ਦੇ ਉੱਤੇ ਪ੍ਰਚਾਰ ਕਰੋ ਦੱਸੇ। ਸੰਤ ਸਿੰਘ ਖਾਲਸਾ ਜੀ, ਜਿਸ ਤਰ੍ਹਾਂ ਸਾਡੇ ਇੱਕ ਕਾਲਰ ਨੇ ਹੁਣੇ ਇੱਕ ਗੱਲ ਕੀਤੀ ਹੈ, ਵੈਸੇ ਹੈ ਵੀ ਕਿਤੇ ਨਾ ਕਿਤੇ ਸੱਚਾਈ ਹੈ, ਜਿਹੜਾ ਅਸੀਂ ਗੱਲ ਕਰਦੇ ਕਿ ਸਾਡੇ ਇਸ ਪੂਰੇ ਧਰਮ ਦੇ ਵਿੱਚ ਭੇਟਾ ਦਾ ਜ਼ਿਕਰ ਜ਼ਰੂਰ ਆਉਂਦਾ ਹੈ ਕਿ ਭੇਟਾ ਜਿਹੜੀ ਹੈ ਤੁਸੀਂ ਦਿਓ, ਭੇਟਾ ਜਿਹੜੀ ਹੈ ਬਿਲਕੁਲ ਤੁਸੀਂ ਕਰ ਸਕਦੇ ਹੋ, ਮੁੱਲ ਨਹੀਂ ਹੈਗਾ। ਜਿਹੜਾ ਜਿਹੜਾ ਮੁੱਲ ਆਪਾਂ ਪਾਉਣਾ ਸ਼ੁਰੂ ਕਰ ਦਿੱਤਾ ਹੈ ਕਿ ਜੇ ਤੁਸੀਂ ਮੈਨੂੰ ਲਿਆਉਣਾ ਹੈ, ਜੇ ਮੈਨੂੰ ਸਟੇਜ ਦੇ ਉੱਤੇ ਬਿਠਾਉਣਾ ਹੈ, 1100 ਰੱਖੋ ਜਾਂ 2100 ਰੱਖੋ ਜਾਂ 5100 ਰੱਖੋ, ਇਹ ਆਪਣੇ ਆਪ 'ਚ ਕਿਸ ਤਰੀਕੇ ਦਾ ਹੈ, ਕਿਹੜੀ ਪ੍ਰਥਾ ਦੇ ਵਿੱਚ ਆਪਾਂ ਹੈਗੇ ਹਾਂ? ਲੱਗਦਾ ਸਰਦਾਰ ਸੋਹਣ ਸਿੰਘ ਖਾਲਸਾ ਹੋਣਾ ਨਾ ਜੀ ਲੱਗਦਾ ਸਰਦਾਰ ਸੋਹਣ ਸਿੰਘ ਖਾਲਸਾ ਹੋਣਾ ਨਾਲ ਸਾਡਾ ਸੰਪਰਕ ਜਿਹੜਾ ਉਹ ਟੁੱਟ ਚੁੱਕਾ ਹੋਇਆ, ਉਹਨਾਂ ਦੀ ਆਵਾਜ਼ ਜਿਹੜੀ ਹੈ ਸਾਨੂੰ ਕਲੀਅਰ ਜਿਹੜੀ ਉਹ ਨਹੀਂ ਮਿਲ ਪਾ ਰਹੀ, ਪਰ ਮੈਂ ਜ਼ਰੂਰ ਕਹਿੰਦਾ ਕਿ ਆਪਣੇ ਆਪ 'ਚ ਇਹ ਨਿੰਦਣਯੋਗ ਹੈ, ਇਹਦੇ ਉੱਤੇ ਚਰਚਾ ਕਰਨ ਵਾਲਾ ਕੋਈ ਇਸ਼ੂ ਨਹੀਂ ਹੈਗਾ, ਇਹ ਸਾਨੂੰ ਸੋਚਣਾ ਪੈਣਾ ਅਤੇ ਇੰਪਲੀਮੈਂਟ ਕਰਨਾ ਚਾਹੀਦਾ ਕਿ ਜਿਹੜਾ ਵੀ ਇਸ ਤਰ੍ਹਾਂ ਕਰਦਾ ਕਿ ਮੈਂ ਪ੍ਰਚਾਰ ਕਰਨ ਆਇਆ, ਪ੍ਰਚਾਰ ਦਾ ਠੀਕ ਹੈ ਤੁਹਾਡਾ ਇੱਕ ਆਉਣ ਜਾਣ ਦਾ ਖਰਚਾ ਹੋ ਸਕਦਾ, ਪਰ ਕੋਈ ਵੀ ਗੁਰੂ ਘਰ ਦੀ ਕਮੇਟੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਤੁਹਾਨੂੰ ਉਹਨਾਂ ਬੰਦਾ ਤੁਹਾਡਾ ਜਿਹੜਾ ਕਹਿ ਸਕਦੇ ਕਿ ਭੇਟਾ ਹੈਗੀ ਉਹ ਨਾ ਦੇਵੇ। ਹਰ ਕੋਈ ਕੋਸ਼ਿਸ਼ ਕਰਦਾ ਕਿ ਜੇ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ ਤਾਂ ਜੇ ਤੁਸੀਂ ਵਜ਼ੀਰਾਂ ਨੂੰ ਅਸੀਂ ਬੰਦਾ ਸਤਿਕਾਰ ਦੇਈਏ, ਖਾਸ ਤੌਰ 'ਤੇ ਮੈਂ ਅਮਰੀਕਾ ਕੈਨੇਡਾ ਦੇ ਗੁਰੂ ਘਰਾਂ ਦੀ ਇੱਕ ਗੱਲ ਕਰਦਾ, ਬਹੁਤਾਤ ਦੇ ਵਿੱਚ ਇਹੋ ਜਿਹੀਆਂ ਕਮੇਟੀਆਂ ਹੈਗੀਆਂ ਨੇ ਜਿਹੜੀਆਂ
अपने वालों हर संभव कोशिश करते हैं कि वध तो वध जिहड़ा है असी भेटा दे के नवाजीए, असी सरोपा दे के नवाजीए, असी गोल्ड मैडल दे के नवाजीए, पर जिहड़ा असी कितना कितना मुल पाउण की कोशिश कर रहे हैं ये अपने आप च गलत हैगा। पर इको ही गल है कि असी कभी इत्थे उत्ते बैठ के कभी गलबात नहीं की, पर सारिया कमेटियां नूं जिहड़ा रल मिल के एक गलबात करनी चाहिए है। जिस तरह अमेरिकन गुरुद्वारा प्रबंधक कमेटी हैगी है वो एक मता पास करे कि जिहड़ा भी कोई मुल मंगता है कि मैनू इन्ना मुल दिता जाए उन्होंने अगे तो हूँ तो हाथ जोड़ दिते जाण कि भाई जी तुहाडियां सेवावां की सानू जरूरत नहीं हैगी, तो जिहड़ा भेटा वाला हैगा उन्होंने जियाया कहा जाए। जी सरदार सिंह खालसा जी, ਨਿਸ਼ਚਿਤ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਪੱਕੇ ਤੌਰ ਤੇ ਗੁਰੂ ਘਰਾਂ ਸੇਵਾ ਕਰਦੇ ਨੇ ਸੇਵਾਦਾਰ, ਉਹ ਤੇ ਤਨਖਾਹ ਦੇ ਹੱਕਦਾਰ ਨੇ ਜਾਂ ਉਹ ਭੇਟਾ ਦੇ ਹੱਕਦਾਰ ਨੇ। ਜਿਹੜੇ ਪ੍ਰਚਾਰਕ ਕਦੀ ਕਦੀ ਆਉਂਦੇ ਨੇ ਜਾਂ ਜਿਨ੍ਹਾਂ ਦਾ ਪ੍ਰਚਾਰ ਤੋਂ ਬਗੈਰ, ਕੀਰਤਨ ਤੇ ਕਥਾ ਤੋਂ ਬਗੈਰ, ਮਤਲਬ ਉਹਨਾਂ ਦੀ ਕਦੀ ਕਦੀ ਡਿਊਟੀ ਹੁੰਦੀ ਹੈ, ਤੇ ਉਹਨਾਂ ਨੂੰ ਸਾਨੂੰ ਇਹ ਚਾਹੀਦਾ ਵੀ ਉਹ ਆਪਣੀ ਕਿਰਤ ਵੀ ਨਾਲ ਕਰਨ। ਦਾਸ ਦੀ ਉਮਰ ਹੁਣ ਲਗਭਗ 64 ਸਾਲ ਦੀ ਹੋ ਗਈ ਹੈ ਪਰ ਐਮਾਜ਼ਾਨ ਕੰਪਨੀ 'ਚ ਜੌਬ ਕਰਦਾ। ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਪੁੱਛ ਸਕਦੇ ਹੋ, ਕਦੀ ਵੀ ਕਿਸੇ ਵੀ ਪੈਸੇ ਦੀ ਡਿਮਾਂਡ ਨਹੀਂ ਕੀਤੀ। ਜਿੰਨੀ ਵੀ ਸੇਵਾ ਮੈਨੂੰ ਆਪਣੇ ਲੈਕਚਰ ਤੋਂ, ਆਪਣੀ ਕਥਾ ਤੋਂ ਮਿਲਦੀ ਹੈ ਉਹ ਸਿੱਖ ਸਿਕਲੀਗਰ ਬਣ ਜਾ ਰਿਹਾ ਜਾਂ ਹੋਰ ਲੋੜਵੰਦਾਂ ਨੂੰ ਭੇਜ ਦਿੱਤੀ ਜਾਂਦੀ ਹੈ। ਈਵਨ ਪਿਛਲੀ ਵਾਰੀ ਦਾਸ ਇੱਥੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਤੇ ਆਇਆ ਸੀ, ਇੱਕ ਗੁਰਸਿੱਖ ਮੈਨੂੰ $500 ਦੇ ਗਿਆ। ਉਹ $500 ਕਿੱਥੇ ਖਰਚੇ? ਉਸ ਪਰਿਵਾਰ ਦੀ ਬਕਾਇਦਾ ਵੀਡੀਓ ਉਹਨਾਂ ਨੂੰ ਭੇਜੀ, ਪਰਿਵਾਰ ਦਾ ਫੋਨ ਨੰਬਰ ਭੇਜਿਆ ਕਿ ਤੁਸੀਂ ਗੱਲ ਕਰ ਸਕਦੇ ਹੋ, ਤੁਹਾਡੀ ਇਹ ਸੇਵਾ ਠੀਕ ਜਗ੍ਹਾ ਤੇ ਪਹੁੰਚ ਗਈ ਹੈ। ਅੱਜ ਇੱਕ ਦੋ ਗੱਲਾਂ ਨੇ, ਇੱਕ ਤੇ ਪ੍ਰਚਾਰਕ, ਵੱਡੇ ਪ੍ਰਚਾਰਕ ਕੀ ਕਹਿੰਦੇ ਨੇ ਇਕੱਠ ਕਿੰਨਾ ਹੋਏਗਾ। ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਦੋਂ ਪ੍ਰੇਮੇ ਨੂੰ ਲਾਹੌਰ ਦੇ ਲਾਗੇ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਸੀ, ਪ੍ਰੇਮਾ ਜਿਹਨੂੰ ਪ੍ਰੇਮਾ ਕੋੜੀ ਕਰਕੇ ਇਤਿਹਾਸ ਲਿਖਿਆ ਹੋਇਆ, ਉਹਨਾਂ ਦਾ ਕੋੜ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਠੀਕ ਹੋਇਆ ਸੀ। ਉਹ ਪ੍ਰਚਾਰਕ ਬਣੇ ਸੀ। ਜਦੋਂ ਉਹਨਾਂ ਕੋਲ ਗੁਰੂ ਨਾਨਕ ਸਾਹਿਬ ਪਹੁੰਚੇ ਸਨ, ਸੱਚੇ ਪਾਤਸ਼ਾਹ ਜੀ ਨੇ ਆਪ ਦੇ ਭਾਈ ਮਰਦਾਨਾ ਜੀ ਨੇ ਕੀਰਤਨ ਕੀਤਾ ਸੀ, ਸੁਣਨ ਵਾਲਾ ਸਿਰਫ ਇੱਕ ਸੀ ਤੇ ਕੀਰਤਨ ਕਰਨ ਵਾਲੇ ਖੁਦ ਸਤਿਗੁਰੂ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਸਨ। ਅੱਜ ਅਸੀਂ ਆਪਣੇ ਬੱਚਿਆਂ ਨਾਲ ਗੁਰਦੁਆਰਾ ਸਾਹਿਬ ਤੋਂ ਬਗੈਰ ਬਾਹਰ ਵੀ ਗੱਲ ਕਰੀਏ, ਬੱਚਿਆਂ ਦੇ ਸਵਾਲਾਂ ਦੇ ਜਵਾਬ ਦੇਈਏ, ਬੱਚਿਆਂ ਨੂੰ ਪ੍ਰੇਰਨਾ ਕਰੀਏ ਕਿ ਗੁਰਦੁਆਰੇ ਕਿਉਂ ਜਾਣਾ ਚਾਹੀਦਾ, ਗੁਰਦੁਆਰੇ ਹੋਏ ਸੋਚੀ ਪਾਏ ਸੀ ਕਿ ਦੁਆਰੇ ਤੋਏ ਅੱਛਾ ਹੋਏ ਸੀ। ਸਾਨੂੰ ਕਿਤੇ ਨਾ ਕਿਤੇ ਅੱਜ ਬੱਚਿਆਂ ਦੇ, ਮਤਲਬ ਅਸੀਂ ਆਪਸੀ ਲੜਾਈਆਂ ਵਿੱਚ ਬੱਚਿਆਂ ਨੂੰ ਵੇਖ ਕੇ ਉੱਥੇ ਜਾ ਕੇ ਗੁਰਦੁਆਰੇ ਲੜਦੇ ਨੇ, ਮਾਫ ਕਰਨਾ। ਮਤਲਬ ਇਹ ਤੇ ਗੁਰਦੁਆਰੇ 'ਚ ਜਿਹੜੀਆਂ ਆਪਣੇ ਆਪ 'ਚ ਜ਼ਰੂਰੀ ਹੈ ਕਿ ਜੇ ਬੱਚਿਆਂ ਨੂੰ ਤੁਸੀਂ ਗੁਰੂ ਘਰ ਦੇ ਵਿੱਚ ਜੋੜਨਾ ਹੈ, ਜੇ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਲੈ ਕੇ ਆਉਣਾ, ਤਾਂ ਪਹਿਲਾਂ ਸਾਨੂੰ ਆਪਣਾ ਆਚਰਣ ਜਿਹੜਾ ਉਹ ਠੀਕ ਕਰਨਾ ਪਵੇਗਾ ਕਿ ਇਹ ਨਾ ਹੋਵੇ ਕਿ ਅਸੀਂ ਉਹਨਾਂ ਦੇ ਸਾਹਮਣੇ ਜਿਹੜਾ ਉਹ ਲੜਦੇ ਰਹੀਏ ਤੇ ਉਹ ਇੱਧਰ ਉੱਧਰ ਹੋਣ। ਪਰ ਫਿਰ ਵੀ ਪੂਰੀ ਟੀਮ ਨੂੰ, ਬਾਬਾ ਮੱਖਣ ਸ਼ਾਹ ਲਬਾਣਾ ਸਿੱਖ ਸੈਂਟਰ ਦੇ ਪੂਰੀ ਕਮੇਟੀ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਅਤੇ ਅਸੀਂ ਆਪਣੇ ਵੱਲੋਂ ਪੂਰੀ ਸੰਭਵ ਕੋਸ਼ਿਸ਼ ਕਰਾਂਗੇ ਹਰ ਤਰੀਕੇ ਨਾਲ ਅਸੀਂ ਆਪਣਾ ਯੋਗਦਾਨ ਜਿਹੜਾ ਉਹ ਪਾ ਸਕੀਏ। ਸੋ ਅੱਜ ਦੇ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਸਰਦਾਰ ਸੂਨ ਸਿੰਘ ਖਾਲਸਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਤਿਹਾਸ ਦੇ ਉੱਤੇ ਚਾਨਣਾ ਪਾਇਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ ਇਸੇ ਤਰੀਕੇ ਨਾਲ ਲੈਂਦੇ ਰਵਾਂਗੇ। ਸੋ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਜੀ। ਅਗਰ ਤੁਹਾਡਾ ਕੋਈ ਵਿਚਾਰ ਹੈਗਾ, ਕਿਸੇ ਵੀ ਤਰੀਕੇ ਦੀ ਤੁਸੀਂ ਵਿਚਾਰਕ ਸਾਂਝ ਪਾਉਣਾ ਚਾਹੁੰਦੇ ਹੋ, ਤਾਂ ਈਮੇਲ ਕਰ ਸਕਦੇ ਹੋ mbl@cktimetv.com ਅਤੇ info@cktimetv.com। ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।